ਨਾਰਦ ਉੱਠਿਆ ਲੈ ਤਵਾਰਾਂ ਕਾਲ ਆਖਿਆ ਮੇਰਾ ਜੰਮਾ ਜੂਨ ਦਾ ਵੇ ਨਾਰਦਾ ਦੁਨੀਆਂ ਦੇ ਉੱਤੇ ਕੀਤੀਆਂ ਐਸ਼ਬਾਰਾਂ ਕਾਲ ਆਖਿਆ ਜਿੱਥੇ ਫੇਰੇ ਮੇਰੇ ਨੇ ਵੇ ਨਾਰਦਾ ਉਜਾੜ ਕਰੇ ਨੀਆਂ ਵਸਦੀਆਂ ਥਾਰਾਂ ਕਾਲ ਆਖਿਆ ਫੇਰਾ ਛੰਨੀ ਜਾ ਆਖੇ ਮਾਰਿਆ ਹੈ ਉੱਥੇ ਚੰਗੇ ਕੀਤਿਆ ਭੇੜ ਬੁਸਾਲਾਂ ਮੱਥਾ ਫੱਤੂ ਕਾ ਤੇ ਰਾਜੇ ਕਾ ਨੂਰੀ ਆਖਿਆ ਫੱਤੂ ਕੇ ਜੇ ਵੀ ਕੋਈ ਨੀ ਮੰਨ ਕੇ ਬੈਠੇ ਹਾਰਾਂ ਕਾਲ ਆਖਿਆ ਫੇਰਾ ਸਾਲਮ ਜਾ ਆਖੇ ਮਾਰਿਆ ਬੰਦੂਕ ਗਰੇ ਰਖਾ ਛੱਡੀਏ ਭੀੜੀਆਂ ਦੋਵੇਂ ਮਰਾਈਆਂ ਨਾ ਤੂੰ ਅੰਜੇ ਜਪਦਾ ਰਿਹਾ ਯਾ ਢਾਲਾਂ ਕਾਲ ਆਖਿਆ ਕਰਮ ਚੁੰਦ ਦੌੜੇ ਤੇ ਫੇਰੇ ਮੇਰੇ ਮੁੜ ਖੱਤਰੀ ਕੋਈ ਨਾ ਨੀ ਬੈਠੇ ਵਿੱਚ ਬਾਜ਼ਾਰ ਦੇ ਬੱਟੀਆਂ ਚੰਗੀਆਂ ਛੱਡੀਆਂ ਬੰਨ ਰਿਹਾੜਾਂ ਕਾਲ ਆਖਿਆ ਫੇਰਾ ਨਾਦਰ ਸ਼ਾਹ ਤੇ ਮਾਰਿਆ ਮੋ ਰੰਗ ਰੂਟ ਨਾ ਨੀ ਮੰਗੇ ਭਾਂ ਕੇ ਤਸੀਲ ਲਾਰਾਂ ਵਜੀਆਂ ਖਾਰਾਂ ਕੋਈ ਗਾਲਾਂ ਦੀ ਚਾਲ ਨਾਰਦਾ ਕੋਈ ਤੱਗਾਂ ਦੁਆੜੀਆਂ ਦੀਆਂ ਕੋਈ ਵੋਤਿਆ ਰਗਵਾ ਸਾਡੇ ਨਾ ਉਦਾਰਦਾ ਕੋਈ ਤਿਆਰ ਪਾਏ ਵਰੀਆਂ ਕੋਈ ਵਟਵਾਈਆਂ ਖਾਂਦੀ ਡਾਲਦਾ ਨਾਰਦ ਨੂੰ ਵਾਈਆਂ ਕਾਲ ਆਖਿਆ ਗੱਡੀਆਂ ਬੱਧੀਆਂ ਬਾਹਰ ਦੀਆਂ ਵੇ ਸੜਾਣੇ ਦੇ ਜਾ ਕੇ ਲਾਈਆਂ ਸਾਰੀ ਦੁਨੀਆਂ ਆਉਂਦੀ ਏ ਜ਼ਿਆਦੇ ਰਾਜੇ ਦੇ ਪੱਗਾਂ ਨਾਲ ਸ਼ੇਖ ਸੈਨੀ ਦੇ ਨਜਾ ਵਟਾਈਆਂ ਉਹ ਦਿਹਾੜੇ ਡਾਰਾਂ ਸ਼ੇਖ ਨੂੰ ਮੇਲਾ ਚ ਕੀਤਾ ਸੋਇਨੀ ਆਖਿਆ ਬੇਲੀਆਂ ਦੀ ਥਾਰ ਬੇਲੀ ਸਿਰ ਦੇ ਜਾਂਦੇ ਮੇਰੀਆਂ ਗੱਲਾਂ ਨਾਲ ਆਤਮ ਸਿੰਘ ਦੇ ਆਈਆਂ ਇਹ ਗੱਲਾਂ ਜ਼ਿਆਦੇ ਰਾਜੇ ਦੇ ਸੁਣ ਲਈਆਂ ਆਖੇ ਵੇੜਿਆ ਸ਼ੇਖਾ ਭੋਲਾ ਨੂੰ ਪੀਪੇ ਡੋ ਦੇਨਾ ਇਹ ਪਠਾਣੇ ਕੇ ਸੁਣਨ ਰਾਏ ਗਏ ਇੱਕੇ ਤੇਰੀਆਂ ਜਬਦੇ ਛੱਡਦੇ ਬੰਨ ਵਿਡੇ ਆਈਆਂ ਜ਼ਿਆਦੇ ਆਖਿਆ ਸ਼ੇਖ ਦੀਆਂ ਮਨ ਦੇ ਉੱਤੇ ਬਹੁੰਦੀਆਂ ਅੰਦਰ ਮੇਰੇ ਗਈਆਂ ਨਤਾ ਪਕੜ ਆਈਆਂ ਇੱਕ ਦਿਹਾੜੇ ਤੇਰੇ ਨਾਲ ਵੇੜ ਪੱਕ ਰਹੇ ਸਾਂ ਜਿਵੇਂ ਹਰੀ ਸਿੰਘ ਕਿਲੇ ਜਮਰੂਦ ਵਾਲੇ ਦੇ ਉੱਤੇ ਅਗਮ ਬਸਰੇ ਨੂੰ ਕਰਦਾ ਗਿਆ ਜੰਗ ਲੜਾਈਆਂ ਜ਼ਿਆਦੇ ਆਖਿਆ ਸ਼ੇਖ ਤੇਰੇ ਨਾਲ ਇੰਜ ਕਰੇ ਸਾਂ ਜਿਵੇਂ ਸਿੱਖਾਂ ਸਿਆਲ ਕੋਟ ਨੂੰ ਲੁੱਟ ਲਿਆ ਮੁੜਗਾਂ ਨੂੰ ਕਰਦੇ ਗਏ ਨਧਾਈਆਂ ਸ਼੍ਰੀ ਗੋਬਿੰਦ ਉੱਚਿਆਂ ਦੀ ਵੋਜ ਤੱਕ ਲਪਾਉਂਦੀ ਏ ਕੋਈ ਨੂਰੀ ਆਖਿਆ ਜੋ ਕਦੀ ਵੋਜ ਨੀਵੀ ਅਪੇੜ ਜਾਨੀ ਆ ਕੋਈ ਉਹ ਕਦੀ ਹਾੜੀ ਟੋਪੀਆਂ ਦੀਆਂ ਮੈਂ ਲੈਂਦੇ ਪਾਈਆਂ ਕੋਈ ਨੂੰ ਲੋਕ ਤੱਕਦੀ ਆਉਂਦੀ ਏ ਕੋਈ ਜੁਗਿਆ ਖਾਂ ਦੇ ਨਾਰਦ ਉੱਠਿਆ ਲੈ ਤਵਾਰ ਨੂੰ ਉਸ ਦੇ ਆੜੇ ਡਾਰਾ ਮੇਲਾ ਚ ਕੀਤਾ ਜ਼ਿਆਦੇ ਡਾਰ ਨੂੰ ਆਖਣ ਸ਼ੇਖ ਸੋਇਨੀ ਬੇਲੀ ਬੋਧੀਆਂ ਦਾ ਤੇਰਾ ਉਹ ਕੱਢਾ ਨੀ ਦਿੰਦਾ ਇੱਕ ਦੀਵਾਰ ਨੂੰ ਉਹ ਦਿਹਾੜੇ ਜ਼ਿਆਦੇ ਬਹਿਣਾ ਮੇਲਾ ਚ ਗਲੀਆਂ ਆਖੇ ਜੇ ਕਦੀ ਸ਼ੇਖ ਬੰਦਾ ਹੋਇਆ ਆਪੇ ਕਰ ਲਈ ਸੀਗਾ ਸੋਚ ਵਿਚਾਰ ਨੂੰ ਜ਼ਿਆਦ ਸੋਇਨੀ ਆਖਿਆ ਛੋਰੀ ਉਹ ਤੁਸੀਂ ਮੁੜ ਘਰਾਂ ਨੂੰ ਜਾਓ ਤੁਹਾਡੇ ਆਇਆ ਮੈਂ ਕੋਈ ਨੀ ਮੰਨ ਕੇ ਬਹਾਣਾ ਹਾਰ ਨੂੰ ਮੁੜਨੀ ਛੋਰੀ ਦੀ ਮਾਂ ਜ਼ਿਆਦੇ ਦੀ ਕੁਰਾਨ ਮੇਲਾ ਚ ਕੀਤਾ ਆਖੇ ਵੇ ਬੱਚਿਆ ਸੋਇਨਿਆ ਤੇਰੇ ਤੇ ਮੇਰੇ ਪੁੱਤਰ ਜ਼ਿਆਦੇ ਦਾ ਪਗੜਾ ਵੱਟਿਆ ਹੋਇਆ ਅੱਜ ਮੇਰੀ ਵਾਸਤੇ ਕੰਡੀਤੀ ਜਾਣੀ ਕਰ ਦੀਵਾਰ ਨੂੰ ਸੋਇਨੀ ਆਖਿਆ ਗੱਲ ਦੱਸ ਖਮਾਈਏ ਮੇਰਾ ਅੱਠਾਂ ਟੋਪਿਆਂ ਦਾ ਪੀਪਾ ਹੈ ਬੁਹਾਲ ਤਿਆਂ ਲੁੱਟ ਦੇ ਸੀਗਾ ਗੱਤ ਖਲਵਾਰ ਨੂੰ ਲੋਕ ਤੱਕਦੀ ਰਹਿੰਦੀ ਨਾਰਦ ਉੱਠਿਆ ਲੈ ਗਾਮਾ ਹੱਠ ਮਿੱਕੀਆਂ ਡੁੱਕੀਆਂ ਦੋਵੇਂ ਆਣ ਕੇ ਲਾਮਾ ਸ਼ੇਖ ਬਹੁਲੀ ਗਟਗੋਰ ਸਿਜੌਲੀ ਨੂੰ ਜਾ ਵਗਾਈਏ ਡੰਗੋਰੀ ਉਤਲਾ ਗਈਏ ਛੱਡ ਨਿਸ਼ਾਨਾ ਗੁੱਥੇ ਹਥਿਆਰ ਦੀ ਕਈ ਬੋਕਿਆ ਦੇ ਨਿਸ਼ਾਨੀ ਜਿਵੇਂ ਸ਼ਾਦੋ ਜੁੰਗਲੇ ਕਾਪੇੜ ਗਿਆ ਸ਼ਮੀਰ ਬਰਵਾਣੇ ਤੇ ਉੱਤੇ ਸੌਦੇ ਲਿਆ ਖਰੀਦ ਵਰਿਆਮਾ ਉਸ ਦੇ ਆੜੇ ਜ਼ਿਆਦੇ ਬਿਲਾਦਰੀ ਨੂੰ ਆਖਿਆ
ਛੇਕ ਸੋਇਨੀ ਨੂੰ ਉਠਾ ਲਵਾਂ ਹੈ ਮਾਲਿਆ ਖੋਦ ਵੋ ਦੁਚਾਰ ਲਾਵਾਂ ਉਸ ਲੜਾਈ ਦੇ ਵਿੱਚ ਚੰਗਾ ਪਰਤਿਆ ਹੈ ਜਾਤ ਸਰਗਾਣਾ ਨਾ ਜਾਂਦੇ ਪਏ ਦੱਸਿੰਦੇ ਨਰਾਮਾਂ ਉਦੂ ਅੱਧ ਦੋਵਾਂ ਜੋੜ ਵਗਾਈਆਂ ਮਦਾਣੀ ਵੇ ਟੋਕ ਜਾ ਠੁਕੀਆਂ ਨ ਡਾਂਗਾਂ ਛੇਕ ਸੋਇਨੀ ਜੁਟਲਾ ਕੇ ਡੱਠਾ ਕੰਨਾਂ ਲੁਮੇ ਖਾ ਗਈਏ ਹੁਣ ਮੱਥੇ ਗੁਰਾ ਤਟਾ ਕੇ ਉੱਠਿਆ ਹੁੰਦਾ ਨੂਰੀ ਆਖਿਆ ਮੈਂ ਰਾਜੀ ਹੋਇਆ ਦੁਨੀਆਂ ਦੇ ਉੱਤੇ ਗੱਲ ਕਰੇ ਸਾਂ ਇਹ ਸਾਹ ਪਰਾਇਆ ਜੀ ਹੋਇਆ ਦੀਗੇ ਰਾਰ ਕਿਸੇ ਬਣਨਾ ਮੌਤ ਦਾ ਗਾਨਾ ਕੋਲ ਵੀ ਆਏ ਛੇਕ ਸੋਇਨੀ ਵੋ ਮਾਲ ਸਾਰ ਪਾਰ ਵੋ ਜਾਣਾ ਓ ਜਾਂਦੀ ਵਾਰੀ ਓ ਰੋਠਾਂ ਲੱਗੀ ਓ ਲਾ ਜੁੜਾਮਾ ਓ ਸਰਾ ਜਲਦੀ ਦਿਓ ਨਗਰ ਕੂਜ ਓ ਵਗਣਾ ਓ ਕਈ ਮੋਕੀ ਔਖੀ ਦਿਓ ਰੋਸੀ ਓ ਕੂਜ ਵਾਲੀ ਦੁਆ ਪਾਲਨਾ ਨਾਰਦ ਬੱਧੇ ਡਾਂਡੇ ਦੂਏ ਦਿਹਾੜੇ ਬਾਲੀ ਆ ਗਿਆ ਆਖੇ ਔਲਾਦ ਵਸ ਨਾ ਹੁੰਦੀ ਏ ਵੇੜ ਹੋ ਜਾਵਣ ਪੁੱਤਰ ਵਿਰਾਜ ਨਾਂਦੇ ਅਗਾਂ ਗਿਆ ਤਦਾ ਸ਼ੇਖ ਪਿੜ ਦੇ ਵਿੱਚ ਪੈ ਜੁਟਲਾਂਦੇ ਬਾਲੀ ਸਿਰਾਂ ਦੀ ਵਿਰਾਹ ਦੀ ਖੜੋ ਕੇ ਸਾਧ ਦੁੱਖ ਦਾ ਮਾਰਿਆ ਆਖੇ ਉਜੜ ਗਿਆ ਸੇ ਘਰ ਮੰਮਦੇ ਕਿ ਸ਼ੇਖਾਂ ਦਾ ਸੁਆਇਨਿਆ ਮੈਨੂੰ ਤੇਰੇ ਸੱਜੇ ਤੂੰ ਸੱਜੇ ਰਾਹ ਸਣਗੇ ਫੱਟ ਚੀ ਮੰਨਦੇ ਕਿਤੇ ਕੀ ਬੇਲੀ ਆਤਮ ਸਿੰਘ ਪਿੰਡੀ ਵਾਲਾ ਤੇ ਮੁਗਲਾ ਸਾਹਣੇ ਦਾ ਜਿਹੜੇ ਖੱਟੀਆਂ ਘਰ ਬਾਹ ਕੇ ਬੋਲਾਂ ਦੀਆਂ ਖਾਂਦੇ ਉਸ ਵੇਲੇ ਬਹੁਲੀ ਮੱਥੇ ਗੁਰਾ ਤਟਾ ਕੇ ਆਖਿਆ ਏ ਸਾਧਨਾ ਮਾਰੋ ਬਾਲੀ ਵੇਰ ਸੁਆਇਨਾ ਦਾ ਡਾਰਾਂ ਤੂੰ ਪੱਕ ਮੰਗ ਲਈ ਸਾਂ ਕੋਲ ਵੀ ਆਜ ਵਿਓ ਲਾਲੂ ਗਿਆਲ ਦਿਓ ਸਮੂਹ ਬੜਿਆਰ ਜੜੇ ਕੋਲ ਆਏ ਵੇ ਸਾਵਰਣੀ ਦਾ ਡਾਲੂ ਦੀ ਵੋ ਵਾਰੀਆਂ ਕੋਲ ਆ ਸਿਖੜੀ ਵੋ ਜੜੇ ਕੋਲ ਕਦੂਣੀ ਆ ਉੱਦਲ ਦਲਾਵਾਂ ਦਿਓ ਜਾਗਿਓ ਬੰਦ ਨਾਰਦ ਉੱਠਿਆ ਲੈ ਤਵਾਰ ਨੂੰ ਆਉਣੀ ਬਾਲੀ ਤੇ ਸਾਰੰਗ ਦੀ ਜਿਵੇਂ ਨਾਦਰ ਸ਼ਾਹ ਦੇ ਦਾਵੇ ਉੱਤੇ ਦਿਲੀ ਦੇ ਉਦੂ ਲੱਗੀ ਹੈ ਸੱਟ ਨਗਾਰੇ ਨੂੰ ਉਸ ਵੇਲੇ ਬਾਲੀ ਸਿਰਾਂ ਦੀ ਬਿਰਾਹ ਦੀ ਮੁੱਠੀ ਮੀਟ ਕੇ ਬਾਹ ਗਿਆ ਹੈ ਬੋਲੀ ਆਖਿਆ ਹੈ ਸਾਧਨਾ ਮਾਰੋ ਬਾਲੀ ਗੱਲਾਂ ਲੜਾਈ ਦੀਆਂ ਕੰਨੀ ਗਿਆ ਸੁਣ ਉਸਾਰੇ ਨੂੰ ਬਾਲੀ ਆਖਿਆ ਮੈਨੂੰ ਪਤਾ ਨਹੀਂ ਲੱਗਾ ਵੀਰ ਸੋਇਨੇ ਮਰ ਜਾਣਾ ਮੈਂ ਆਪੇ ਬਹਾਣਾ ਜਲ ਕੇ ਸਾਰੇ ਨੂੰ ਪਰ ਉਹ ਦਿਹਾੜੇ ਬੀੜੇ ਦੇੜ ਦੜੇ ਸ਼ੇਖਾਂ ਦੇ ਨੂੰ ਪਾਣੀ ਲੱਗਾ ਨੇ ਛੇਕਾ ਡਾਲੇ ਜਾ ਕਿਆਰੇ ਨੂੰ ਨਾਰੋ ਚੜੀ ਤਾਣਾ ਆਉਣੀ ਬਾਲੀ ਤੇ ਸਾਰੰਗ ਦੀ ਉਸ ਦਿਹਾੜੇ ਸਾਰੰਗ ਬਾਲੀ ਮੁੱਠੀ ਮੀਟ ਕੇ ਗਿਆ ਬਾਹ ਨੀ ਮਾਣਾ ਸਾਰੰਗ ਆਖਿਆ ਬੈੜਾ ਕੋਈ ਨਾ ਪਾਓ ਬਾਲੀ ਵੈਰ ਸੋਇਨੇ ਦਾ ਇੱਕ ਦਿਹਾੜੇ ਡਾਰਾਂ ਤੂੰ ਪੱਕ ਮੰਗ ਲਈ ਸਾਂਗੇ ਲਾਣਾ ਨੂਰੀ ਆਖਿਆ ਗੱਲਾਂ ਅਗਲਿਆਂ ਪਾਰਾਂ ਦੀਆਂ ਗੁਜਰਾਂ ਵਾਲੇ ਨੂੰ ਗੋੜੀਆਂ ਦਰੋੜੀ ਜਾਂਦੇ ਪੇਸ਼ੀ ਆਣ ਕੇ ਲਾਏ ਪਿਆ ਥਾਣਾ ਉਸ 18 ਡਾਰਾਂ ਦੀਆਂ ਜਬਦੇ ਛੱਡੀਆਂ ਕਰ ਚਲਾਣਾ ਉਸ ਦਿਹਾੜੇ ਜ਼ਿਆਦੇ ਬਿਲਾਦਰੀ ਨੂੰ ਆਖਿਆ ਏ ਸ਼ੇਖ ਸੋਇਨੀ ਨੂੰ ਮਾਰਿਆ ਨਾਲ ਦਲੀਲ ਦੇ ਪਰ ਮੈਨੂੰ ਉਹ ਕਿ ਤਰੱਕੜਿਆ ਰਾਣਾ ਨੂਰੀ ਆਖਿਆ ਮੈਂ ਰੱਠਾਂ ਦੇ ਨਾਲ ਨਿਭਾ ਛੱਡੀਏ ਨੂਰੀ ਆਖਿਆ ਮੈਂ ਰੱਠਾਂ ਦੇ ਨਾਲ ਨਿਭਾ ਛੱਡੀਏ ਕੁਝ ਰਾਲਿਆ ਦੁਆ ਉਤਲਿਆ ਲਾਮੇ ਨਾਰਦ ਉੱਠਿਆ ਪੈਰ ਜਮਾ ਕੇ ਥਾਣੇਦਾਰ 18 ਡਾਰਾਂ ਦੀਆਂ ਛੱਡੀਆਂ ਲਿਖ ਚਲਾਣਾ ਜਿਆਲ ਗੁਜਰਾਲੀ ਦੇ ਵਿੱਚ ਦਿੱਤੇ ਸਜਾ ਕੇ ਜ਼ਿਆਦੇ ਬਿਲਾਦਰੀ ਨੇ ਆਖਿਆ ਸ਼ੇਖ ਸੋਇਨੀ ਨੂੰ ਮਾਰਿਆ ਨਾਲ ਦਲੀਲ ਦੇ ਮੈਂ ਤੁਹਾਨੂੰ ਇਹ ਗੱਲ ਦੱਸੇ ਨਾਮ ਜੇ ਕਦੀ ਲੱਗ ਜਾਓ ਮੇਰੀ ਕੀਤੀ ਹੋਈ ਨੇਕ ਸਲਾਹ ਤੇ ਸੱਤ ਬੰਦੇ ਇਕਬਾਲ ਚ ਦੇਵੀਏ ਸੋਇਨੇ ਮਾਰੇ ਦੀ ਘੜੀ ਸਿਰ ਆਪਣੇ ਦੇ ਜਾਵੀਏ ਚਾਹ ਕੇ ਡਾਰਾਂ ਦਰਖਾਸਤ ਲਿਖਾਈਏ ਅੱਗੇ ਮਛਰੇਟ ਦੇ ਰੱਖੀ ਨੇ ਜਾ ਕੇ ਮਛਰੇਟ 11-8 ਡਾਰਾਂ ਦੀਆਂ ਹੱਥ ਕੜੀਆਂ ਪੱਟ ਛੱਡੀਆਂ ਛਿਆਂ ਨੂੰ 7-7 ਸਾਲ ਕੈਦ ਚ ਕੀਤਾ ਜ਼ਿਆਦੇ ਨੂੰ ਕੋਠੀ ਦਾ ਛੱਡਿਆ ਹੁਕਮ ਸੁਣਾ ਕੇ ਉਹ ਦਿਹਾੜੇ ਡਾਰਾਂ ਹਾਈ ਕੋਰਟ ਅਪੀਲ ਜਾ ਕੀਤੀ ਜ਼ਿਆਦੇ ਦੀ ਅਪੀਲ ਮਨਜ਼ੂਰ ਹੋ ਗਈ ਕੋਠੀ ਤਰੁੱਟ ਗਈ ਦੂਏ ਵੀ ਕੈਦ ਵਾਲੇ ਬੈਠੇ ਨੇ ਦੇ ਠਪਾ ਕੇ ਉਸ ਦਿਹਾੜੇ ਡਾਰ ਛੁੱਟ ਕੇ ਵਗੇ ਹੁੰਦੇ
ਨੂਰੀ ਆਖਿਆ ਵੇ ਸੈਨ ਦਾ ਮਾਨ ਦੇ ਉੱਤੋਂ ਬੈਠੇ ਲਾ ਕੇ ਸਬਰ ਆਖਿਆ ਬਾਲੀ ਮੈਨੂੰ ਸੱਜੇ ਤੂੰ ਸੱਜੇ ਸੂਲ ਸੈਨੇ ਦੇ ਜਿਸ ਵੇਲੇ ਡਾਰ ਹੇਠ ਨਲਕਿਆਂ ਦੇ ਉੱਪਰ ਉੱਠੀਂਦੇ ਨੀ ਨਾ ਕੇ ਪਰ ਮੈਨੂੰ ਸੱਜੇ ਤੂੰ ਸੱਜੇ ਸੂਲ ਵੀ ਸੈਨੇ ਦੇ ਜਿਸ ਵੇਲੇ ਡਾਰ ਵਿੱਚ ਬਾਜ਼ਾਰਾਂ ਦੇ ਟੁੱਟਦੇ ਨੇ ਪੱਗਾਂ ਸਿਰ ਤੋਂ ਲਾ ਕੇ ਸਬਰ ਆਖਿਆ ਬਾਲੀ ਜੇ ਕਦੀ ਧੀਆਂ ਆਉਂਦੀਆਂ ਆਏ ਤੁਹਾਨੂੰ ਛੱਡਾਂ ਦੂਰ ਪਰਨਾ ਕੇ ਪਰ ਮੈਂ ਕਿਉਂ ਜਿੰਦੀ ਵਤਨੀ ਆ ਬਹਿਣ ਸੈਨੇ ਦੀ ਮਰ ਜਾਂਦੀ ਆ ਤਲੀ ਮੋਹਰੇ ਦੀ ਖਾ ਕੇ ਨਾਰਦ ਉੱਠਿਆ ਲੈ ਤਵਾਰ ਨੂੰ ਜ਼ਿਆਦਾ ਤੇ ਸਫੇਰਾ ਚੋਰੀ ਤੇ ਟੁਰ ਪਏ ਤ੍ਰਿਆ ਲੇਲਿਆਂ ਨੇ ਮਮਨ ਪਠਾਣੇ ਦੇ ਡਾਰ ਨੂੰ ਮੜਾਂ ਦੇ ਵਿੱਚੋਂ ਗੱਡੀ ਚਾੜ ਬੈਠੇ ਲਾਂਦਿਆਂ ਨਾਲ ਮੱਥੇ ਲੱਗੇ ਨੇ ਥਾਣੇਦਾਰ ਨੂੰ ਉਹ ਸਵਾਰਾ ਗਰਦੀ ਦੇ ਵਿੱਚ ਐਲਾਨ ਚ ਕੀਤੇ ਜ਼ਮਾਨਤੀ ਹੋ ਕੇ ਆ ਗਏ ਮੁਸੀਬਤ ਵਾਲੀ ਆਨ ਘੱਟ ਦੀਵਾਰ ਨੂੰ ਪਰ ਗਰੂ ਟੁਰ ਭੇਖ ਦੇ ਆੜੇ ਪੁੱਛ ਕੇ ਉਸ ਤਰੀਕ ਵਾਲੇ ਵਾਰ ਨੂੰ ਜ਼ਿਆਦਾ ਤੇ ਸੁਫੇਰਾ ਗੱਲੋ ਗੱਲੀ ਹੋ ਜਾਂਦੇ ਜ਼ਿਆਦੇ ਆਖਿਆ ਸੁਫੇਰਿਆ ਸਿੱਖਾਂ ਦਾ ਬੰਦਾ ਚੋਟੀ ਦਾ ਮਾਰ ਗੱਤਿਆ ਵੈਰ ਵਾਸਤੇ ਕੋਈ ਨੀ ਨੇ ਪੁੱਛਿਆ ਕੋਈ ਨੀ ਚਾਹ ਸਕਦਾ ਸਾਡੇ ਡਾਰਾਂ ਦੇ ਬਾਹਰ ਨੂੰ ਉਸ ਵੇਲੇ ਸਬਰੋ ਸੇਖਣੀ ਵੱਗੀ ਜਾਂਦੀ ਆਈ ਉਸ ਵਿੱਚ ਬੁਟਾਕ ਦੇ ਸਾਰੀਆਂ ਗੱਲਾਂ ਸੁਣਦੀ ਗਈ ਜੋ ਜਾ ਨਾ ਪਾਇਆ ਸਲੱਦੀ ਨਾ ਖਿਰਾੜ ਨੂੰ ਸੇਖਣੀ ਲੇਖੇ ਦਾ ਹਿਸਾਬ ਕੋਈ ਨੀ ਕੀਤਾ ਹੱਟ ਕੇ ਜੁੱਤੀਆਂ ਪੱਟ ਲਈਆਂ ਆਖੇ ਬਹੁਲੀ ਮਥੇਲੂ ਸਾਬੂ ਇਸਰਿਆ ਤੁਸੀਂ ਤਾਂ ਦਿਆ ਡਾਰ ਲੱਭਣੋ ਰਹਿ ਗਏ ਆਹੋ ਵੇਖੋ ਨਾ ਜ਼ਿਆਦਾ ਰਾਜੇ ਦਾ ਸੁਫੇਰਾ ਵੱਟੂ ਮਾਮਨ ਪਠਾਣੇ ਦਾ ਵੱਗੇ ਜਾਂਦੇ ਸੌੜੇ ਉਸ ਸਾਬਿਤ ਸਿਆਲੇ ਉਸ ਦਰਬਾਰ ਨੂੰ ਉਹ ਦਿਹਾੜੇ ਬਹੁਲੀ ਘੋੜੀ ਚ ਦਰੌੜੀ ਪਾੜੀ ਅਪੇੜ ਗਿਆ ਨੂਰੀ ਆਖਿਆ ਕਾਇਨਾ ਲੱਗੀ ਢੇਰ ਅਸਵਾਰ ਨੂੰ ਉਸ ਖਬਰਾਂ ਬਾਲੀ ਨੂੰ ਜਾ ਸੁਣਾਈਆਂ ਆਖੇ ਬਾਲੀ ਡਾਰ ਵੱਗੇ ਆਉਂਦੇ ਆਪਣੇ ਕਰ ਲੈ ਕਾਇਮ ਹਥਿਆਰ ਨੂੰ ਬਾਲੀ ਵਿੱਚੋਂ ਭਰੇ ਦੇ ਉਠਾ ਲਿਆ ਤਾਜ ਵੀਰੋ ਕਨੂਰ ਹੁਸੈਨ ਵੜੈ ਤੇ ਸ਼ਾਹ ਮਾਛੀ ਲਾਮੇ ਪਿਆ ਕਰਿੰਦਾ ਗੱਲ ਗੁਫਤਾਰ ਨੂੰ ਬਾਲੀ ਆਖਿਆ ਵੜੈਚਾ ਤੇਰੀਆਂ ਬੁੱਤੀਆਂ ਢੇਰ ਪਈਆਂ ਕੱਢੀਆਂ ਅੱਜ ਮੇਰੀ ਵੀ ਜਾਣੀ ਘੱਟ ਵੰਗਾਰ ਨੂੰ ਤਾਜ ਵੀਰਾ ਆਖਿਆ ਬਾਲੀ ਬੁੱਲਦਾ ਪਿਆ ਹੈ ਦੇ ਚਿੱਟੇ ਤਰਾਏ ਕਤਲ ਕਰੇ ਸੇ ਬਾਲੇ ਵੱਡੇ ਪਿਆ ਦੇ ਪਾੜ ਨੂੰ ਬਾਲੀ ਆਖਿਆ ਕਿ ਸੈਨੇ ਦੇ ਮਗਰ ਤਰੇ ਮਾਰ ਗਤਨੇ ਮੈਂ ਆਪੇ ਚਾ ਜਾ ਸਾ ਹਕਮਾਂ ਦੇ ਬਾਹਰ ਨੂੰ ਤਕਦੀਰ ਵਾਰੇ ਪਿਉਂਦੀ ਰਾਹ ਪਾੜ ਵਾਲੇ ਲੈ ਇਸ ਗਾਤੋ ਸੁਫੇਰਾ ਤੇ ਜ਼ਿਆਦਾ ਗੱਲੋ ਗੱਲੀ ਹੋ ਜਾਂਦੇ ਜ਼ਿਆਦੇ ਆਖਿਆ ਸੁਫੇਰਿਆ ਬਾਲੀ ਰਾਂਦਾ ਕੋਲ ਸਾਰੰਗ ਦੇ ਉਹ ਸਾਡੇ ਨਾਲ ਕਾਏ ਨੀ ਕਰਨੀ ਗਾਟੋ ਸੁਫੇਰੇ ਆਖਿਆ ਉੱਥੇ ਮੇਰੇ ਬੰਦੇ ਬਿਲਾਦਰੀ ਦੇ ਬਹੁ ਰਾਂਦੇ ਸਾਡੇ ਨਾਲ ਕਰੇ ਸਿਣਗੇ ਵਾਸੋ ਜ਼ਿਆਦੇ ਆਖਿਆ ਪਰਾਈਆਂ ਵਾਰਾਂ ਕਦੀ ਨੀ ਲੜੀਆਂ ਇਹ ਲੜਾਈ ਦੇ ਅਡਾਈਏ ਹੁੰਦੇ ਨੀ ਫਾਟੋ ਇੱਤਾਂ ਨੂੰ ਤਾਜੂ ਵੀਰੋ ਕਨੂਰ ਹੁਸੈਨ ਵੜੇ ਸ਼ਾਹ ਮਾਛੀ ਬਾਲੀ ਬਹੁਲੀ ਸਾਬੂ ਸੈਨੀ ਇਤਨਿਆਂ ਬੰਦਿਆਂ ਦਾ ਗਿਆ ਹੋ ਇਕੱਠੋ ਉਹ ਦਿਹਾੜੇ ਜ਼ਿਆਦੇ ਨਜ਼ਰ ਲਮੇਰੀ ਕੀਤੀ ਏ ਹੇਠ ਬਰੂਟੀ ਦੇ ਬਾਲੀ ਲਿਆਸ ਤਾਕੋ ਜ਼ਿਆਦੇ ਆਖਿਆ ਸੁਫੇਰਿਆ ਸਾਨੂੰ ਤੋੜੂ ਵੰਗੇ ਪਾਉਂਦਿਆ ਨਾਏ ਸਨ ਮੌਤ ਦੇ ਲਿਖਿਓ ਢੀ ਗਏ ਨ ਖਾਤੋ ਉਸ ਦਿਹਾੜੇ ਬਾਲ ਸੁਫੇਰਾ ਅੱਗੇ ਭੱਜ ਕੇ ਬਾਲੀ ਦੇ ਹੋ ਗਿਆ ਅੱਗੂ ਪਿਆ ਬਣਿੰਦਾ ਹੱਥੋ ਆਖੇ ਬਾਲੀ ਆ ਸਾਨੂੰ ਕੰਮ ਤਰੀਕ ਦਾ ਹੈ ਇਹ ਦਿਹਾੜੀ ਮੇਰੇ ਵਾਸਤੇ ਚ ਗਾਤੋ ਉਸ ਵੇਲੇ ਬਾਲੀ ਥੋੜਾ ਜਿਹਾ ਭੈੜਾ ਪਿਆ ਕੋਲ ਨੂਰ ਹੁਸੈਨ ਵੜੇ ਚ ਫਿਰ ਗਿਆ
ਉਹਦੇ ਕੋਲ ਬੰਦੂਕ 11 ਗੋਲੀਆਂ ਵਾਲੀ ਉਸ ਘੋੜੇ ਦੇ ਉੱਤੇ ਚਮਨ ਡਿਆ ਹੱਥੋਂ ਗੋਲੀ ਲੱਗੀ ਜਾ ਸੁਫੇਰੇ ਬੱਟੂ ਨੂੰ ਮਾਸ ਕਲੇ ਬੁਕੀਆਂ ਦਾ ਗਈ ਸਚਾਖੋ ਪਰ ਡਾਣੀ ਸੁਫੇਰੇ ਬੱਟੂ ਦੀ ਵੀੜੇ ਜ਼ਿਆਦੇ ਡਾਰ ਨੂੰ ਉਹ ਪੈਰ ਕੁਤਾਬ ਨੂੰ ਤ੍ਰਿਖੇਰਾ ਟੁਰਿਆ ਪਾਟੋ ਉਸ ਵੇਲੇ ਸ਼ਾਹ ਮੱਛ ਲਲਕਰ ਚ ਮਾਰੀਏ ਬਹੁਲੀ ਤੇ ਮਥੇਲੂ ਜ਼ਿਆਦੇ ਦੇ ਉੱਤੇ ਪਿੜ ਗਏ ਕਰਕੇ ਬਾਜਾਂ ਵਾਲੇ ਜੱਟੋ ਪਰ ਸਿੱਖ ਨਾ ਡਾਰ ਦੇ ਵੀ ਮੁਕਾ ਛੱਡੀਏ ਰੱਜ ਕੇ ਪਈ ਕੀਤੀਆਂ ਨੇ ਬਾਸੋ ਪਰ ਉਸ ਦਿਹਾੜੇ ਸੁਫੇਰੇ ਨੂੰ ਪਈ ਮਾਂ ਸਦ ਮਰੇ ਹਰ ਕਿਸਮ ਦੇ ਮਾਈਏ ਦੋੜੇ ਡੋਲੇ ਕਵਾਲੀਆਂ ਦੀ ਰੀਲਾਂ ਬਰਵਾਣੀਆਂ ਹੋਣ ਜਾਂ ਖਰੀਦਣੀਆਂ ਹੋਣ ਗੋਲਡਨ ਕਿਸ ਟੌਸ ਐਮ ਜਾਜ਼ ਬਾਜ਼ਾਰ ਸਰਾਫਾ ਨੂੰ ਤੁਸੀਂ ਯਾਦ ਰੱਖੋ। ਉਸ ਦਿਹਾੜੇ ਬਾਲੀ ਮਾਵਾਂ ਪਠਾਣੇ ਦੇ ਨੂੰ ਕੋਲੋਂ ਛੱਡਿਆ ਆ ਬਜਾ ਕੇ ਆਖੇ ਕੋਈ ਕਾਂ ਪਠਾਣੇ ਕੇ ਜੋ ਨਭਾ ਜਾਵੇ ਅੱਗ ਬੁਝਾ ਕੇ ਚਾ ਉਸ ਵੇਲੇ ਬਾਲੀ ਆਖਿਆ ਮੰਦਾ ਕੀਤੀ ਉਹ ਵੜੈਚਾ ਸੁਫੇਰੇ ਵੱਟੂ ਨੂੰ ਨਾ ਮਾਰਨਾ ਮੇਰਾ ਮੇਰੇ ਨਾਲ ਸੱਜਾ ਛੱਡੀ ਵੈਰ ਬਣਾ ਕੇ ਚਾ ਉਹ ਮਾਛੀ ਆਖਿਆ ਬਾਲੀ ਭੈੜਾ ਤਾਂ ਤੋਂ ਕੀਤਾ ਹੈ ਜਿਹੜਾ ਮਾਮਨ ਪਠਾਣੇ ਦੇ ਨੂੰ ਗੱਲ ਛੱਡੀ ਨਾ ਛੋਟ ਸਰ ਪਰ ਜਾਸੇ ਪਰ ਮੌਕੇ ਦਾ ਛੱਡੀ ਗਵਾਹ ਬਣਾ ਕੇ ਉਸ ਵੇਲੇ ਸ਼ਾਹ ਮੱਛ ਲਲਕਾਰ ਚ ਮਾਰੀ ਮਥੇਲੂ ਤੇ ਬਹੁਲੀ ਤਰੋ ਕਿਲਿਆਂ ਦੀ ਵੱਟ ਤੋਂ ਬਾਜ ਵਗੇ ਚੌਥੇ ਕਿਲੇ ਦੀ ਵੱਟ ਤੇ ਆਪਣੇ ਨੂਰੀ ਆਖਿਆ ਨਾਲ ਕਰਿਆਂ ਦੇ ਜਾ ਕੱਚੀਏ ਸੱਤਵੇਂ ਕਿਲੇ ਦੀ ਵੱਟ ਤੇ ਡਾਇਆ ਨੇ ਜਾ ਕੇ ਪਰ ਲਾਸ਼ ਮਾਮਨ ਪਠਾਣੇ ਦੇ ਦੀ ਸੇਖਾਂ ਗੱਟੇ ਤੇ ਛੱਡੀਏ ਵਿੱਚ ਰੁਲਾ ਕੇ ਉਸ ਦਿਹਾੜੇ ਡਾਣੀ ਮਾਮਨ ਪਠਾਣੇ ਦੇ ਦੀ ਕਈ ਬੋਕਿਆ ਦੇ ਨਿਸ਼ਾਨੀ ਜਿਵੇਂ ਨੂਰੇ ਵਾਣ ਵੇ ਢਕੂਆਂ ਤੂੰ ਮੰਗ ਲਿਆ ਇੱਕ ਬਿਰਾ ਦੇ ਮਗੇ ਪੰਜ ਮਾਰ ਗੱਤੇ ਲਾਸ਼ਾਂ ਕੋਈ ਨਾ ਲੱਦੀਆਂ ਸੱਟ ਗਿਆ ਜਾਂ ਵਿਆਹ ਤਾਲੇ ਵਿੱਚ ਦਰਿਆ ਦੇ ਨਾਰਦ ਉੱਠਿਆ ਗੱਜ ਕੇ ਜ਼ਿਆਦੇ ਰਾਜੇ ਦੇ ਪਾਣੀ ਮੰਗਿਆ ਨਾਲੇ ਨਾ ਪਿਆ ਗਦਾ ਰੱਬ ਦੇ ਉਸ ਵੇਲੇ ਬਾਲੀ ਆਖਿਆ ਇਹਨਾਂ ਨੂੰ ਪਾਣੀ ਮਾਹ ਦੇਣਾ ਤਰਿਆਂ ਲਾਸ਼ਾਂ ਨੂੰ ਉੱਤੇ ਟੈਰੀ ਦੇ ਲਿਆਨੇ ਲੱਦ ਕੇ ਨਾਲਾਂ ਦੇ ਉੱਤੇ ਜਾ ਸੱਟੇ ਨੇ ਲਾਮਾ ਤੂੰ ਮੁਲਾਕ ਪਵੇਂਦੇ ਨੇ ਸਾਰੇ ਜਾਗਦੇ ਬਾਲੀ ਲਾਸ਼ਾਂ ਨਾਲ ਛੱਡੀਆਂ ਕਰ ਕਹਾਣੀਆਂ ਜਿਵੇਂ ਸਿੰਨੀ ਲੱਕੜ ਦਿਖਾਣਾ ਨੂੰ ਲੱਭ ਜਾਂਦੀ ਉਹ ਨਾਲ ਫਰਨਾਈਆਂ ਦੇ ਟੋਟੇ ਚੱਕਰਿੰਦੇ ਨੇ ਵੱਢ ਕੇ ਬਾਲੀ ਢਿੰਗਾਂ ਰਚ ਜੋੜੇ ਨਾਲ ਮਾਤਾ ਦਰ ਛੋੜਿਆ ਉਹ ਦੁਤੀਲੀ ਦਰੀਰ ਛੱਡੀ ਨੂਰੀ ਆਖਿਆ ਉਦੋਂ ਡਾਟ ਪੇ ਮੱਚਦੇ ਨਾਗਦੇ ਕੋਲ ਵੀ ਆਏ ਬਾਲੀ ਉਕਾ ਵਖਾ ਕੇ ਓ ਕੋਲ ਵੋਇ ਗਿਆ ਕੋ ਨਾਲ ਲਾਸ਼ਾਂ ਨੂੰ ਕੋਈ ਨਾ ਗਿਆ ਛੱਡ ਕੇ ਕੋ ਨੂਰੀ ਆਉਂਦਾ ਜ਼ਿਆਦਾ ਰੋਡ ਮੋੜ ਕਦੀਮ ਦਾ ਕੋ ਜੋ ਸ਼ੇਕ ਬਾਲੀ ਵੋ ਜੜਾ ਕੋ ਉਹ ਵਿਰਾਟ ਵੋਈ ਉਦੀ ਨਾਰਦ ਉੱਠਿਆ ਡਾਂਡ ਵਾਰ ਕੇ ਖਾਨ ਮੌਲਾ ਦਾ ਆਦਾ ਘੋੜੀ ਦਰੌੜੀ ਜਾਂਦਾ ਚੰਗੇ ਆਮਨੇ ਗਈ ਮਾਨਸ ਵਾਰ ਦੇ ਅੱਗੇ ਪੱਕੀ ਛੜਕ ਦੇ ਉੱਤੇ ਨੂਰਾ ਮੁਰਾਦ ਦਾ ਖੜਾ ਹੋਇਆ ਆਖੇ ਚੌਧਰੀ ਘੋੜੀ ਸਿਰ ਸਰ ਛੱਡੀ ਜਾਂਦਾ ਥੋੜੀ ਜਿਹੀ ਮੈਨੂੰ ਵੀ ਦੱਸੀ ਜਾਵੀ ਗੱਲ ਨਿਤਾਰ ਕੇ ਖਾਨ ਆਖਿਆ ਸੇਖਾਂ ਤਰਾ ਕਤਲ ਕਰ ਛੱਡੇ ਮੈਂ ਮੱਥੇ ਲੱਗੂਆਂ ਥਾਣੇਦਾਰ ਦੇ ਜਾਂਦਿਆਂ ਨਾਲ ਥਾਣੇਦਾਰ ਢਿੱਲ ਕਾਇ ਨੀ ਗੱਤੀ ਉਹ ਜਬਦੇ ਚੜਿਆ ਧਰੱਕਾ ਮਾਰ ਕੇ ਨਾਲਾਂ ਦੇ ਉੱਤੇ ਜਾ ਲੱਥੇ ਥਾਣੇਦਾਰ ਆਖਿਆ ਬਾਲੀ ਪਰਚਾ ਢਿਰ ਨਾ ਬੰਦਿਆਂ ਤੇ ਦੂਏ ਕਿਤੇ ਗੱਤੇ ਨੀ ਜਿਹੜੇ ਲਾਮਾ ਤੂੰ ਆਉਂਦਿਆਂ ਨੀ ਕਟਾ ਕਵੰਗਾਰ ਕੇ ਬਾਲੀ ਆਖਿਆ ਹੌਸਲਾ ਕਰ ਟੈਲ ਸਿੰਘਾਂ ਤੈਨੂੰ ਸਾਰੀ ਦੱਸੇ ਨਾ ਗੱਲ ਨਿਤਾਰ ਕੇ ਥਾਣੇਦਾਰ ਆਖਿਆ ਤਾਂ ਧੂਪ ਦੁੱਖ ਦੇ ਨ ਲਾਸ਼ਾਂ ਕਿਤੇ ਸੱਟ ਗੱਤੀਆਂ ਨੀ ਮਾਰ ਕੇ ਬਾਲੀ ਆਖਿਆ ਨਾ ਤਾਂ ਕੋਈ ਨੂੰ ਅੱਗ ਪਿਆ ਵੇ ਨਾ ਮੈਂ ਲਾਸ਼ਾਂ ਨਾਲ ਛੱਡੀਆਂ ਕਰ ਕਹਾਣੀਆਂ ਜਿਵੇਂ ਹਨੂੰਮਾਨ ਲਈਕਾਂ ਛੱਡੀ ਆਈ ਆ ਸਾੜ ਕੇ ਕਾਲ ਆਖਿਆ ਸੁਣ ਵੇ ਨਾਰਦਾ ਮੇਰੇ ਉੱਤੇ ਰਾਜੀ ਰਹਿਣਾ ਅੱਜ ਮੈਂ ਬਾਲੀ ਦੀਆਂ ਬਾਜ ਨਾ ਪਾ ਛੱਡੀਆਂ ਨਾ ਸਰਕਾਰ ਦੇ
ਨਾਰੋ ਚਾਰੀ ਤਾਣਾ ਥਾਣੇਦਾਰ ਬੰਦੇ ਨੂੰ ਇੱਕ ਲਿੱਬਾ ਬੋਟੀ ਦਾ ਲਾਭ ਪਿਆ ਆਕੇ ਕੋ ਬੰਦਾ ਸਦੋ ਅਕਾਲ ਦਾ ਨਾ ਸਿਆਣਾ ਸਿਪਾਹੀ ਬਾਜ ਵੱਗੇ ਇਹ ਕਾਮੂ ਨਾ ਮੋਚੀ ਦੇ ਘਰੋਂ ਨਿਕਲਿਆ ਹੋਇਆ ਫਾਦ ਲਿਆ ਨੇ ਇਹ ਕੋ ਗਰੀਬ ਤੇ ਦੂਆ ਢਿਡੂਆ ਹੀ ਆ ਢੇਰ ਨਿਤਰਾਣਾ ਰਾਹ ਦੇ ਵਿੱਚ ਗਵੇੜ ਕਰਿੰਦਾ ਆਖੇ ਅੱਲਾ ਦੀ ਅੱਲਾ ਨੂੰ ਮਾਲੇ ਵੈਰ ਸਿੱਖਾਂ ਤੇ ਡਾਹ ਰਹਿੰਦਾ ਮੈਂ ਗਰੀਬ ਤੇ ਤਾਂ ਕੁਝ ਨਾ ਨਲਾਣਾ ਥਾਣੇਦਾਰ ਦੇ ਪੇਸ਼ ਕੀਤੋ ਨੇ ਜਿਵੇਂ ਜੁਰਮੀਆਂ ਦੀਆਂ ਛੱਡਦੇ ਕਰ ਚਲਾਣਾ ਮੋਚੀ ਹੱਥਾਂ ਕੰਬਦਿਆਂ ਦੇ ਨਾਲ ਸਲਾਮ ਜਾ ਕੀਤਾ ਹੈ ਥਾਣਾ ਥਾਣੇਦਾਰ ਆਖਿਆ ਕੌਣ ਹੈ ਤੈਨੂੰ ਜੋ ਸੱਦਿਆ ਆਖੇ ਜੀ ਮੈਂ ਮੋਚੀਆਂ ਗਰੀਬ ਨਿਮਾਣਾ ਥਾਣੇਦਾਰ ਆਖਿਆ ਤੈਨੂੰ ਮੌਕੇ ਦਾ ਗਵਾਹ ਬਣਾਉਣਾ ਹੈ ਇਸ ਲਿਬੇ ਦੀਆਂ ਕਰ ਪਛਾਣਾ ਮੋਚੀ ਆਖਿਆ ਜੀ ਮਾਫ਼ ਹੋਵੇ ਤਾਂ ਮੈਂ ਸੱਚੀ ਗੱਲ ਦੱਸੇਨਾ ਥਾਣੇਦਾਰ ਆਖਿਆ ਤੇ ਇੱਥੋਂ ਮੈਂ ਸੱਚੀ ਪੁੱਛ ਕੇ ਰਹਿਣਾ ਮੋਚੀ ਆਖਿਆ ਮਾਸ ਅੱਡੇ ਦਾ ਮਲੂਮ ਹੁੰਦਾ ਹੈ ਬੰਦੇ ਦਾ ਨਾਂ ਦਿਖ ਜਾ ਹੁੰਦਾ ਮਾਸ ਨਿਤਰਾਣਾ ਉਸਦੇ ਆਂਡੇ ਥਾਣੇਦਾਰ ਚੋਂ ਸਿੱਖਾਂ ਦੀਆਂ ਛੱਡੀਆਂ ਕਰ ਚਲਾਣਾ ਬਾਲੀ ਆਖਿਆ ਥਾਣੇਦਾਰਾ ਮੇਰੀ ਕਰਾ ਦੇ ਮੇਰਾ ਬੇਲੀ ਸਾਰੋਂ ਵਸਾਵੇ ਕਾ ਮੈਂ ਉਸ ਨੂੰ ਮਿਲ ਕੇ ਜਾਣਾ ਅੱਲਾ ਦੀਆਂ ਅੱਲਾ ਨੂੰ ਮਾਲੇਮ ਤਰਾ ਕਤਲ ਕੀਤੀ ਜਾਣਾ ਛੁੱਟਣਾ ਕਿ ਉਹਦੇ ਰਹਿਣਾ ਅਗਾਂ ਗਏ ਤਾਂ ਸਾਰੋਂ ਬੋਇੜ ਦੇ ਬੈਠਾ ਹੋਇਆ ਕਰ ਟਿਕਾਣਾ ਬਾਲੀ ਆਖਿਆ ਸਲਾਮ ਅਲੈਕੁਮ ਉਹ ਬਾਈਆ ਸਰੰਗਾ ਮੈਨੂੰ ਦੁੱਧ ਪਿਵਾਉਣ ਆਇਆ ਸੋਇਨੇ ਮਾਰੇ ਦਾ ਅੱਜ ਮੈਂ ਚੰਗਾ ਡਾਰਾ ਤੂੰ ਮੰਗੀ ਆਉਣਾ ਮਲਾਣਾ ਉਸ ਵੇਲੇ ਸ਼ੇਰਾ ਬਿਰਾ ਸੁਫੇਰੇ ਦਾ ਨਾਲ ਪਾਸੇ ਦੇ ਬਾਲੀ ਦੇ ਖਲੋਇਆ ਆਖੇ ਬਾਲੀ ਵੈਰ ਤੇਰਾ ਤੇ ਡਾਰਾਂ ਦਾ ਸਾਥੇ ਰਾਜੇ ਕਿਆਂ ਤੇ ਤੁਸਾਂ ਮੰਮਦੇ ਕਿਆਂ ਕੁਝ ਨਾ ਲਾਣਾ ਕੋਲੂ ਸੁਲਤਾਨ ਸੁਰਾਬ ਦਾ ਬੋਲਿਆ ਆਖੇ ਸ਼ੇਰਿਆ ਬਾਲੀ ਲੱਗਦਾ ਤਾਂ ਕੋਈ ਨੂੰ ਜਿਹਦੇ ਅੱਗੇ ਖਲਾ ਗੱਤ ਜੁਰਾਣਾ ਸੁਲਤਾਨ ਸੁਰਾਬ ਦਿਆ ਸਰ ਪਰਵੋ ਛੋਟ ਜਾ ਸਿਣਾ ਕੋਈ ਰਮਵਾਣੀ ਗੋਠਾ ਮਾਰ ਗਿਆ ਕੋਈ ਨਾ ਮਾਣਾ ਕੋਈ ਨੂਰੀ ਆਉਂਦਾ ਬਾਲੀ ਨੂੰ ਆਏ ਬੜਾ ਮੋਟਾ ਦਿਓ ਗਿਆ ਕੋਈ ਜਿਵੇਂ ਆਏ ਨਾ ਗਿਆ ਦੋਤੇ ਕੋਲੋ ਦੁਈਆ ਗੜੀ ਗਾਤ ਗਿਆ ਸਾਨੂੰ ਨਾਰਦ ਨੂੰ ਵਾਈਆਂ ਨੂਰੀ ਆਖਿਆ ਗੱਲਾਂ ਗੱਲਿਆਂ ਭਾਰਾਂ ਦੀਆਂ ਡਾਰ ਵੱਟੂ ਮੁਕਦਮੇ ਦੇ ਉੱਤੇ ਖੜੇ ਹੋਏ ਨੀ ਕਰ ਚੜਾਈਆਂ ਬਾਜ਼ਾਰ ਦੇ ਕੋਨੇ ਦੇ ਉੱਤੇ ਮਾਮੂਦ ਮੁਟਮਾਲ ਮਿਲ ਪਿਆ ਉਸ ਮੇਰੇ ਦੇ ਨਾਲ ਗੱਲਾਂ ਢੇਰ ਅਲਾਈਆਂ ਆਖੇ ਸਾਰੋਂ ਬੇਲੀ ਜੱਜਾਂ ਦਾ ਹੈ ਉਸ ਡਰਦਿਆਂ ਮੌਕੇ ਦੀਆਂ ਕਿਸੇ ਨੇ ਦੇਣੀਆਂ ਬੀੜ ਗਵਾਈਆਂ ਜੇ ਕਦੀ ਮੁਕਦਮੇ ਨੂੰ ਵੜ ਪਿਆ ਤੋੜੂ ਸ਼ੀਸ਼ ਨਾ ਤਾਂ ਹੀ ਛੱਡ ਸੀ ਗਿਆ ਕਰਾਰ ਰਿਹਾਈਆਂ ਮੇਰੇ ਆਖਿਆ ਏ ਬੰਦੇ ਰਿਹਾ ਢੇਰ ਹੋ ਜਾਂਦੇ ਪਰ ਇੱਕ ਦਿਹਾੜੇ ਵੇ ਸਰ ਪਰ ਮੰਗਣੇ ਆਉਂਦੇ ਨੇ ਸਾਈਆਂ ਉੱਠਿਆ ਕਰ ਖਿਆਲ ਨੂੰ ਗੱਲ ਮਮਦੇ ਮੁਟਮਾਲ ਵਾਲੀ ਸੱਚੀ ਬਣਨ ਲੱਗ ਪਈ ਏ ਮੁਕਦਮਾ ਬੋਧ ਸਿੰਘ ਦੇ ਉੱਤੇ ਜਾ ਲੱਗਾ ਆਖ ਲੈ ਆਓ ਮੌਕੇ ਦਾ ਗਵਾਹ ਮੈਂ ਲਿਖ ਲਵਾਂ ਗੁਜ਼ਰ ਗਈ ਦੇ ਹਾਲ ਨੂੰ ਉਸ ਵੇਲੇ ਕੋਲੂ ਸਾਰੋਂ ਬੋਲਿਆ ਏ ਇਹ ਆਖੇ ਵਕਤਾਂ ਵਾਲਾ ਮਲੋਖੇ ਸੱਚੀ ਗੱਲ ਮੈਂ ਦੱਸੇਨਾ ਕਾਏ ਨੂੰ ਸੋਹਰੇ ਸਮੁਲਾ ਕੰਗਾਲ ਨੂੰ ਕੋਲੂ ਸਰਕਾਰੀ ਵਕੀਲ ਬੋਲਿਆ ਕਿ ਤੂੰ ਸਾਰੋਂ ਏ ਬੇਲੀ ਸ਼ੇਖਾਂ ਦਾ ਮੁਕਦਮੇ ਦੇ ਵਿੱਚ ਕਿਹੜੀ ਲਾਏ ਖਲੋਤਾ ਏ ਚਾਲ ਨੂੰ ਉਸ ਵੇਲੇ ਬੋਧ ਸਿੰਘ ਨੂੰ ਕਾਵੇ ਡੱਗੀ ਉਸ ਮੁਕਦਮਾ ਦੀਨ ਮਮਨ ਦੇ ਉੱਤੇ ਜਾ ਵਗਾਇਆ ਆਖ ਲੈ ਆਓ ਦੀਨ ਮਮਨ ਦੇ ਉੱਤੇ ਜਾ ਵਗਾਇਆ ਉਹ ਬੋਧ ਸਿੰਘ ਨਾਲ ਬੇਲੀ ਸਾਰੰਗ ਦਾ ਬਾਲਾ ਆਖੇ ਆਪੇ ਘਰ ਛੁੜੇ ਸੀਗੇ ਟਾਲ ਮਟਾਲ ਨੂੰ ਪਰਜਰਿਆਂ ਵਕੀਲਾਂ ਦੀਆਂ ਹੋਵੇਂ ਲੱਗ ਪਈਆਂ ਦੀਨ ਮੰਮਾ ਦਾ ਆਖਿਆ ਤਰਾਂ ਗੜੀਆਂ ਦੇ ਵਿੱਚ ਇਤਨਾ ਕੰਮ ਨਹੀਂ ਹੁੰਦਾ ਡਾਕੂ ਸਾਧ ਲਿਆਉਣੇ ਤਰਾ ਕਤਲ ਕਰ ਨਾਰਦ ਉੱਠਿਆ ਪੈਰ ਜਮਾ ਕੇ
ਸੇਖ ਬਹੁਲੀ ਦੁਕਾਨ ਦਰਖਾਣਾ ਦੇ ਤੂੰ ਵਗਿਆ ਜਾਂਦਾ ਹਲ ਬਣਵਾ ਕੇ। ਉਸ ਵੇਲੇ ਬਹੁਲੇ ਸੇਖ ਬਹੁਲੀ ਵਗਿਆ ਜਾਂਦਾ ਦੁਕਾਨ ਦਰਖਾਣਾ ਦੇ ਤੂੰ ਹਲ ਬਣਵਾ ਕੇ। ਮੌਲਾ ਦਾ ਦਰਖਾਣ ਆਖਿਆ ਬਹੁਲਿਆ ਤੈਨੂੰ ਇੱਕ ਮੈਂ ਗੱਲ ਦੱਸਣਾ, ਜੇ ਕਦੀ ਲੱਗ ਜਾਵੇ ਮੇਰੀ ਕੀਤੀ ਹੋਈ ਨੇਕ ਸਲਾਹ ਤੇ ਡਾਰ ਤੇ ਵੱਟੂ ਮੈਂ ਰਿੰਝ ਹੁੰਦੇ ਨ, ਤੁਸੀਂ ਮੰਮਦੇ ਕਿ ਮੇਰੇ ਨਾਲੋਂ ਜਾਓ ਘਸੇ ਪਟਾ ਕੇ। ਉਸ ਵੇਲੇ ਸ਼ੇਖ ਬਹੁਲੀ ਆਲ ਚਲੱਖੀ ਬੋਲਿਆ ਸ਼ੇਰਾਂ ਵਾਂਗ ਬੰਗਰਾ ਕੇ, ਆਖੇ ਜੇ ਕਦੀ ਤੂੰ ਸਾਡੀ ਸੇਪ ਨਹੀਂ ਨਾ ਕਰਨੀ ਵਗ ਜਾ ਵਿੱਚੋਂ ਰਾਮੂ ਆਣੇ ਦਿਓ ਵੰਡ ਚਾ ਕੇ, ਅਸੀਂ ਵੇਖ ਲਿਸਾਂ ਤੈਨੂੰ ਲੋਕੜੇ ਦੇ ਵਿੱਚ ਬਈ ਸਿਕਾਉਣ ਫਿਰ ਪਰਤਾ ਕੇ। ਉਸ ਦਿਹਾੜੇ ਬਹੁਲੀ ਆਖਿਆ ਮੇਰਾ ਜਵਾਨ ਦਾ ਮੈਂ ਸਾਰਾ ਨੂੰ ਮਿਲਣਾ, ਅਗਲੇ ਪਿਛਲੇ ਪੈਰ ਆ ਕੇ ਸਾਡੇ ਕੋਲ ਪੁੱਛਦਾ ਰਵੇ ਹਾਲ ਬਿਰਾ ਦੇ। ਉਸ ਦਿਹਾੜੇ ਦਰਖਾਣ ਕੋਲ ਬੁੱਢੇ ਰਾਜੇ ਦੇ ਰੁਨਾ ਜਾ ਕੇ, ਬੁੱਢੇ ਰਾਜੇ ਆਖਿਆ ਏ ਲਾੜੋ ਮੇਰੇ ਆ ਲੜਨ ਰਹਿ ਗਿਆ, ਵੈਰ ਸੁਫੇਰੇ ਦਾ ਮਨ ਦੇ ਉੱਤੋਂ ਬੈਠਾ ਲਾ ਕੇ। ਕੋਲ ਵੀ ਓਏ ਬੁੱਢਿਓ ਰਾਜੇ ਆਖਿਆ ਓਏ ਮੈਨੂੰ ਓ ਸਜੋ ਤੂੰ ਓ ਸਜੋ ਸੂਲ ਵੀਰ ਸੁਫੇਰਿਓ ਦੇ, ਓ ਜੋ ਸੈਡ ਮੈਨੂੰ ਵੇਖਾ ਮਨੀ ਓ ਮਿਲਦਾ ਲੋਕੇ, ਓ ਜੋ ਜੈਨੂੰ ਲੋਕ ਤਕਦੀਰ ਆਂਦੇ ਓ ਜੋ ਜੁਗਿਓ ਚਖਾਂ ਦੇ ਉੱਤੇ ਨਾਰੋ ਦੁੱਠਿਆ ਮਾਰ ਕੇ ਤਾੜੀ ਵਟੂਆ ਮੁਰਬਾ ਪੋਹਦਾ ਠੇਕੇ ਚਾ ਲਿਆ, ਪਰ ਸੌੜੀ ਆਈਆ ਮੰਮ ਦੇ ਕੇ ਸ਼ੇਖਾਂ ਦੀ ਡਾਰੀ, ਭਾ ਰਾਤ ਦੇ ਵਟੂਆ ਹਾਲਾਂ ਦੀ ਲਈ ਕਰ ਤਿਆਰੀ, ਅਪੜ ਗਏ ਵਿੱਚ ਕਿੱਲੇ ਦੇ ਜੋਗਾ ਨੇ ਜੋ ਖਲਾਰੀ। ਉਸ ਵੇਲੇ ਮਥੇਲੂ ਬੁਲਾਰਾ ਤਾ ਤਾ ਦਾ ਸੁਣਿਆ, ਵਗਾਏ ਬੰਦੂਕ ਮਗਰੂ ਆਕਰ ਤੋਤਿਆਂ ਨੂੰ ਮਾਰੀ, ਸ਼ੇਰੇ ਆਖਿਆ ਵੇਲਾ ਤੋਤਿਆਂ ਦਾ ਕੋਈ ਨਹੀਂ, ਸ਼ੇਖਾਂ ਨੂੰ ਤਰੋਂ ਕਤਲਾਂ ਦੀ ਗਈ ਹੋਈ ਹੈ ਚੜ ਖੁਮਾਰੀ, ਇਤਨੇ ਨੂੰ ਉਦੂ ਅੱਲਾ ਪਾ ਕੰਨੀ ਦੇ ਦੀ ਚਾੜੀ, ਬਾਲੀ ਬਹੁਲੀ ਦਿੱਤੂ ਉਹ ਨਚੜਦੇ ਆਲੂ ਦਿੱਤੀ ਆਣ ਵਿਖਾਲੀ, ਬਾਲੀ ਨੂੰ ਮਾਣ ਪਿਸਤੌਲ ਤੇ ਉਹ ਸ਼ੇਖਾਂ ਵਟੂਆਂ ਦੀ ਬਾਂਦੀ ਆਉਂਦੀ ਜੋਗ ਆਈਆ ਡੱਕ ਖਲਾਰੀ। ਬਾਲੀ ਆਖਿਆ ਏ ਤੁਹਾਡੇ ਵਿੱਚ ਮੇਰਾ ਕਜਾਕ ਸੁਣੀਂਦਾ ਹੈ, ਸਾਡੀ ਵਾਸਤੇ ਸੱਦੀ ਰੱਖਦਾ ਹੈ, ਸਾਡੀ ਵਾਸਤੇ ਸੱਦੀ ਰੱਖਦਾ ਹੈ ਨੇਤੀ ਸਤਾਰੀ, ਜਾਂ ਮੈਨੂੰ ਉਹਨੂੰ ਸਾਧ ਲਿਆ ਦੋ ਮੈਂ ਘਰੇ ਬੰਨਿਆ, ਇੱਥੇ ਪੇੜ ਲਵੀਏ ਖਬਾਨ ਦੁਪਾਰੀ। ਬੱਗੇ ਆਖਿਆ ਵੈਰ ਸੁਫੇਰੇ ਦਾ ਅਸੀਂ ਪੰਦੀ ਆਉਂਦੀ ਏ ਕਾਏ ਦਿਹਾੜੀ, ਸ਼ੇਰੇ ਆਖਿਆ ਬੁਲਾ ਤਾਂ ਕੋਈ ਨਹੀਂ ਬਾਲੀ ਤੂੰ ਗੱਲ ਵੱਧ ਕੇ ਕਰ ਲੈਣਾ ਕਾਲੀ। ਉਸ ਦਿਹਾੜੇ ਬਾਲੀ ਅਰਲੀਆਂ ਵਟੂਆਂ ਦੀਆਂ ਪੱਟ ਛੱਡੀਆਂ ਉਹ ਘਰਾਂ ਨੂੰ ਗਈ ਆਈ ਆ ਬਾਏ ਹਰਨਾਲੀ, ਸ਼ੇਰਾ ਮੇਰਾ ਸੁਲਤਾਨ ਸੁਰਾਬ ਦਾ ਤ੍ਰੇ ਬੈਠੇ ਹੋਏ ਨੀਲਾ ਖਚਾਰੀ। ਸੁਲਤਾਨ ਸੁਰਾਬ ਦੇ ਆਖਿਆ ਮੇਰਿਆ ਵੈਰ ਅਡੂ ਨਹੀਂ ਮੁੱਕਦੇ ਜਿੱਤਣ ਤਾਈਂ ਆਪਣੀ ਕੀਤੀ ਰੱਖੀਏ ਕਜਿੰਦ ਪਿਆਰੀ। ਕੋਲ ਵੀ ਆਏ ਮੇਰਾ ਵੋ ਤੂੰ ਓਏ ਰਲਿਓ ਕਿ ਵਗਿਆ ਓਏ ਨਾਲ ਸੈਨੀ ਨੂੰ ਓਏ ਗੱਲ ਜਾ ਦੱਸਿਓ ਸਾਰੀ ਓਏ ਮੇਰੀ ਆਖਿਆ ਨਾਲ ਸੈਨੀ ਦਿਓ ਮਾਮੋ ਮੁਸੱਲੀ ਓ ਮਾਮੋ ਮਾਛੀ ਓ ਦਰਾ ਰੋਡ ਮੋਡ ਕਦੀਮ ਦੇ ਓ ਸੀਣ ਵਾਂਗ ਬਣ ਕੇ ਵਾਂਗ ਬਾਜਾਂ ਦਿਓ ਤਾਰੀਆ ਓ ਨੂਰੀ ਆਂਦਾ ਵਟੂਆ ਤਵ ਗਾਲ ਲਾਉਂਦੇ ਓੜ ਜੁਆ ਠਿਲੀਣ ਵਾਂਗ ਲੋਗ ਪਿਆ ਓ ਦੁਈਆ ਮੋਢੇ ਲਾਉਂਦਿਓ ਗਿਓ ਦਾਰ ਬਜਾਲੀ। ਨਾਰੋ ਦੁੱਠਿਆ ਲੰਬੇ ਲੈ ਕੇ ਡਾਂਡ ਦੇ ਸੁਲਤਾਨ ਸੁਰਾਬ ਦੇ ਆਖਿਆ ਮੇਰਿਆ ਵੈਰ ਅੱਡੂ ਨਹੀਂ ਮੁੱਕਦੇ ਜਿੱਤਣ ਤਾਈਂ ਸਰਫੇ ਕੀਤੀ ਰੱਖੀਏ ਕਿ ਆਪਣੀ ਜਾਨ ਦੇ। ਉਸ ਵੇਲੇ ਮੇਰਾ ਰਲੇਕ ਵਗਿਆ ਨਾ ਹੀ ਸੋਹਣੀ ਨੂੰ ਗੱਲਾਂ ਦੱਸੀਆਂ ਉਹ ਸਾਰੀ ਜਾ ਕੀਤੀ ਹੈ ਬੱਤਰੀਏ ਨਾਲ ਗੁਲਾਮ ਦੇ। ਉਸ ਵੇਲੇ ਸੁਲਤਾਨ ਸੁਰਾਬ ਦੇ ਆਖਿਆ ਸਾਰੰਗ ਬੇਲੀ ਜੱਜਾਂ ਦਾ ਉਸ ਵੇਲੇ ਮੁੱਢ ਜਾਂਦਾ ਅਲੱਗ ਖਪਤਾਨ ਦੇ। ਮੇਰੇ ਆਖਿਆ ਏ ਨਾ ਹੀ ਸੋਹਣੀ ਮਾਮੋ ਮੁਸੱਲੀ ਤੇ ਮਾਮੋ ਮਾਛੀ ਉਤਰੀ ਸੁਰਖ ਨੂੰ ਨਰਮਦਾਨ ਦੇ। ਕੋਲ ਵੀ ਓ ਦਿਹਾੜਿਓ ਵਟੂਆ ਤਵ ਗਾਲ ਲਾਉਂਦਿਓ ਠਿਲੈਣ ਜੁਆ ਲਾਗ ਪਿਆ ਓਏ ਓਏ ਕਈ ਮੋਗ ਆਖਿਆ ਓਏ ਓਗ ਦਿਹਾੜੀ ਵਾਲੀ ਗਈ ਮੇੜੀ ਜਾ ਡੁਆਵਣੀ ਓ ਟਾਂਗ ਦੇ
ਨਾ ਰੋਚਾ ਰਿਤਾਣਾ ਬੁੱਢੇ ਰਾਜੇ ਆਖਿਆ ਲਾੜੋ ਮੇਰਿਆ ਲੜਨੋ ਰਹਿ ਗਿਆ ਜਿਹਦੇ ਜਾਨਾ ਉਦਾਂ ਹੀ ਪਾਉਣਾ ਰਾਹ ਪਰਾਣਾ ਮੇਰੇ ਆਖਿਆ ਮੈਂ ਬੇਲੀਆਂ ਦੇ ਉੱਤੇ ਬੰਦਾ ਰਾਨਾ ਜਿਹੜਾ ਯਾ ਤਾਮ ਆਉਂਦੇ ਉਸ ਮੈਨੂੰ ਸੱਤ ਬੰਦੂਕਾਂ ਦਿੱਤੀਆਂ ਜਾਂਦਾ ਵਾ ਬਚਰਾਂ ਵਾਲੀ ਦੇ ਵਿੱਚ ਰਾਣਾ ਕੁਝ ਮੈਨੂੰ ਛਿਦਰੂ ਦੇ ਵਿੱਚ ਦਿੱਤੀਆਂ ਨਿਗਾਹ ਲਵਾਣਾ ਪਰ ਗੁਲਾਮ ਜਿਲਾਨੀ ਨਾਲ ਮੈਂ ਇਸ ਤੋਂ ਪਿਆਰ ਕਰੇਨਾ ਜੇ ਕਦੀ ਭੀੜ ਬਣੀ ਉਦੋਂ ਕਸੂਰ ਪਾਉਣਾ ਚੜ ਪਠਾਣਾ ਵੇਲੇ ਬੁੱਢੇ ਰਾਜੇ ਦੀ ਵਿਰਸੀ ਨਿਕਲੀ ਆਖੇ ਮੇਰਿਆ ਫੇਰ ਬਾਲੀ ਤੇ ਸਰੰਗ ਤੇ ਮਾਰ ਕੇ ਆਵੀ ਮੁੜ ਨਾ ਵੇਖਿਆ ਦਾ ਮੂਆਣੇ ਦਾ ਰਾਣਾ ਨਾਰਦ ਨੂੰ ਆਈਆਂ ਨਾਰਦ ਗੱਲ ਕਰਨ ਦਾ ਸੱਚੀ ਗੋਡੀ ਦੀ ਸ਼ੇਖਾਂ ਦੀ ਘੱਦ ਵੇਲੀ ਦੀ ਜਾਂਦੀ ਏ ਟੱਪੀ ਉਸ ਵੇਲੇ ਮਥੇਲੂ ਰਾਜੂ ਪੌੜੀ ਨੂੰ ਆਖਿਆ ਹੈ ਵੱਜ ਕੇ ਗੋਡੀ ਨੂੰ ਪਰੋਂ ਨੱਪੀ ਅਗਾਂ ਗਿਆ ਤਾਂ ਹੇਠ ਬਾਲੀ ਦੇ ਬੈਠੇ ਸ਼ੇਰਾ ਮੇਰਾ ਸੁਲਤਾਨ ਸੁਰਾਬ ਦਾ ਚੌਥਾ ਖਾਨੂ ਆਈਆ ਬੱਟੀ ਨੂਰ ਸ਼ਾਹ ਸਈਆ ਦਾ ਆਖਿਆ ਮੇਰਿਆ ਆ ਜਾ ਦੁਸ਼ਮਣ ਰੱਬ ਚ ਦਿੱਤਾ ਨੇ ਆਪਣੇ ਹੱਥੀ ਸਾਲੀ ਮਸੱਲੀ ਆਖਿਆ ਨੂੰ ਕੁਝ ਨਾ ਕਿਹਾ ਕੰਮੀ ਰੜ ਕੋਈ ਨੀ ਆਉਂਦੇ ਜੇ ਕਦੀ ਇਹਨੂੰ ਇੱਕ ਸੱਤ ਚੜਾਵੇ ਦਾ ਚਮਰੇ ਹੋਏ ਗੱਲ ਤੁਹਾਨੂੰ ਸਾਰੀ ਜਾ ਸਿਗਿਆ ਦੱਸੀ ਸੁਲਤਾਨ ਸੁਰਾਬ ਦੇ ਆਖਿਆ ਰਾਜਣ ਹੋਏ ਅਗਾਂ ਲੱਗ ਗਿਆ ਮੈਂ ਨਾ ਵੈਰ ਸਾਡਾ ਤੇ ਸਿੱਖਾਂ ਦਾ ਤੂੰ ਸਾਡੇ ਸਿਰ ਕਿਉਂ ਵਤਨਾ ਤੱਕੀ ਉਸ ਵੇਲੇ ਮੈਂ ਸੁਲਤਾਨ ਸੁਰਾਬ ਦੇ ਆਖਿਆ ਲੈ ਲੈ ਗਾਂ ਲਿਆਰੀ ਨਾਲੇ 60 ਰੁਪਈਆ ਨੱਪ ਲਏ ਆਪਣੇ ਹੱਥੀ ਰਾਜੂ ਪੌੜੀ ਆਖਿਆ ਏ ਕਾਹ ਨੀ ਮੂੰ ਲੈਂਦਾ ਗਾਂ ਲਿਆਰੀ 60 ਲੈਣਾ ਕੋਈ ਨੀ ਕੀਤਾ ਹੋਇਆ ਚੱਟੀ 3 ਬੰਦੂਕਾਂ ਕੋਲ ਸ਼ੇਖਾਂ ਦੇ ਚੌਥਾ ਪਿਸਤੌਲ ਜਿਹਦੇ ਵਿੱਚ ਗੋਲੀ ਪੇ ਚੱਲਦੀ ਏ ਪੱਕੀ ਪਰ ਇਹ ਹਥਿਆਰ ਸ਼ੇਖਾਂ ਦੇ ਗੱਲ ਤੁਹਾਨੂੰ ਸਾਰੀ ਚਾਹ ਦੱਸੀ ਏ ਸੱਚੀ ਨਾਰਦ ਨੂੰ ਆਈਆਂ ਨੂਰੀ ਆਖਿਆ ਗੱਲਾਂ ਗੱਲਿਆਂ ਪਹਾੜਾਂ ਦੀਆਂ ਰਾਜੂ ਪੌੜੀ ਬੱਜ ਵਗਿਆ ਏ ਅਪੇੜ ਗਿਆ ਕੋਲ ਵਟੂਆਂ ਦੇ ਲੈ ਲਈ ਗਾਂ ਲਿਆਰੀ ਨਾਲੇ 20-30 ਗਿਣਾਈਆਂ ਮੁੜ ਅਪੇੜ ਗਿਆ ਕੋਲ ਮਥੇਲੂ ਦੇ ਆਖੇ ਮੇਰੇ ਕੋਲ ਆਏ ਢਾਡੀਆਂ ਰਾਮੂ ਆਣੇ ਦੀਆਂ ਵਾਹੀਆਂ ਮੁਗਲੇ ਸਾਹਣੇ ਦੇ ਡੇਰੇ ਦੇ ਉੱਤੇ ਗਰ ਦੀ ਬਹੁ ਲੱਥੀ ਹੋਈਆਂ ਡਿੱਠੀਆਂ ਮਾਰ ਮਾਰ ਕੇ ਦਿੱਤੀਆਂ ਨੇ ਪੱਠ ਤਬਾਹੀਆਂ ਉੱਤੋਂ ਇੱਕ ਹੋਰ ਕਰੜਾ ਜਿਹਾ ਥਾਣੇਦਾਰ ਆ ਗਿਆ ਏ ਆਖੇ ਸਾਰਾ ਸਲਾਹ ਲੈ ਕੇ ਜਾਣਾ ਸ਼ੇਖ ਡਾਰ ਵੱਟੂ ਕਰਦੇ ਰਹਿੰਦੇ ਨੇ ਲੜਾਈਆਂ ਉਹ ਦਿਹਾੜੇ ਸ਼ੇਖਾਂ ਨੇ ਆਪਣੇ ਹਥਿਆਰਾਂ ਦੀ ਪਾਏ ਗਈ ਆਖਣ ਸਾਡੀ ਡਾਰੀ ਦੇ ਉੱਤੇ ਫੇਰੇ ਮਾਰਨੇ ਨੇ ਪਾਖੀ ਪਾਈਆਂ ਮੱਥੇ ਲੂਠਿਆ ਘਾਲਿਆਂ ਦੀਆਂ 3 ਬੰਦੂਕਾਂ ਚੌਥਾ ਪਿਸਤੌਲ ਜੇ ਇਹਨਾਂ ਨੂੰ ਪਾਉਣਾ ਮੋਹਰੇ ਦੀਆਂ ਹਾਈਆਂ ਲੈ ਕੇ ਵੜ ਗਿਆ ਵਿੱਚ ਕਮਾਨ ਦੇ ਨੂਰੀ ਆਖਿਆ ਘਰ ਦਿਖਦੇ ਡੂਗੀਆਂ ਜਾ ਪਗਾਈਆਂ ਨਾਰੋ ਉੱਠਿਆ ਲੈ ਤਵਾਰਾਂ
ਮੇਰੇ ਆਮੋ ਸਾਹਮਣੇ ਬੰਦੇ ਚ ਗੱਲੇ ਵਧੂ ਕਠੀਆਂ ਹੋਈਆਂ ਵਾਰਾਂ ਟਕੂਏ ਬੰਦੂਕਾਂ ਗਿਣ ਕੇ ਟਪਾਏ ਨਗ ਸਤਾਰਾਂ ਨੂਰੀ ਆਖਿਆ ਬਾਂਹ ਕੇ ਡਿੱਠਾ ਏ ਗਿਣਤਰੀ ਨਾ ਰਹੀਏ ਵਿੱਚ ਸ਼ੁਮਾਰਾਂ ਰਾਜੂ ਪੌਲੀ ਫਾਜ ਲਿਆ ਮਾਂਜਾ ਉਹ ਜੋਜ ਕੇ ਸਾਫ਼ ਤੱਕ ਰਹਿੰਦਾ ਏ ਥਾਰਾਂ ਆਖੇ ਕਾਰੇ ਤੈ ਅਗਲੇ ਪਾਰ ਦਿਆਂ ਨੇ ਉਦੋਂ ਐਨ ਗੁਜ਼ੇਰ ਖਲੋਤੇ ਨਾਰਾਂ ਪਰ ਸੇਖਾਂ ਨੂੰ ਇੰਤਜ਼ਾਰੀ ਪੁਲਾਸ ਦੀ ਆਏ ਨੂਰੀ ਆਖਿਆ ਦੀਗੇ ਜਾਤੀਆਂ ਲਈਆਂ ਗਾਤ ਸਵਾਰਾਂ ਨਾਰਦ ਉੱਠਿਆ ਪੈਰ ਜਮਾ ਕੇ ਉਸ ਦਿਹਾੜੇ ਦਾਮੀ ਬਦਰੂ ਦੀ ਆਈ ਜਿਸ ਦਿਹਾੜੇ ਮੇਰੇ ਦਿੱਤੇ ਕਟਾਕ ਦਮਾ ਕੇ ਗੁੱਠ ਦੇ ਉੱਤੇ ਖਾਨੂੰ ਸ਼ੇਖ ਲੱਭ ਪਿਓ ਨੇ ਪੰਜਾਂ ਸਾਲਾਂ ਦਾ ਪੁੱਤਰ ਵਧਾ ਉੱਤੇ ਮੋਢਿਆਂ ਦੇ ਚਾ ਕੇ ਉਹਨੂੰ ਨਾਏ ਸੋਈਨੀ ਮੋਠ ਚ ਗੁੱਟੀ ਗੋਲੀ ਨਿਕਲ ਗਈ ਮੋਢੇ ਵਾਲੇ ਵੰਨ ਛਡਾ ਕੇ ਸ਼ੇਖ ਬਹੁਲੀ ਦੇ ਉੱਤੇ ਸੁਲਤਾਨ ਸੁਰਾਵ ਦਾ ਪੜਿਆ ਉਹ ਰੱਠ ਮੰਨੇ ਵਾਲੀ ਗਿਆ ਵੀ ਮੁਕਾ ਕੇ ਖਾਨੂੰ ਸ਼ੇਖ ਅੰਦਰ ਵੜਿਆ ਜਾਲ ਦੀ ਖੜੋਇਆ ਠੱਲ ਬਣਾ ਕੇ ਉਹ ਦੋ ਘੜੀਆ ਸੱਪ ਨਿਕਲਿਆ ਉਸ ਮੱਛਲੀ ਤੂੰ ਪੱਟ ਲਿਆ ਸ਼ੇਖ ਦੀਆਂ ਕੂਕਾਂ ਵਿੱਚ ਦਰਗਾਹ ਦੇ ਵਾਲੀ ਦੋ ਜਹਾਨ ਦਾ ਕਿਲੀਆਂ ਦੇ ਉੱਤੇ ਖੜੋਇਆ ਸ਼ੇਖ ਹੇਠ ਹੋ ਗਿਆ ਸਿਰ ਨਿਵਾ ਕੇ ਉਸ ਦਿਹਾੜੇ ਉਹਨੂੰ ਰੱਖਣ ਵਾਲੇ ਰੱਖ ਲਿਆ ਤ੍ਰਿਆਂ ਮੌਤਾਂ ਤੂੰ ਲੈ ਗਿਆ ਸੂ ਰੱਬ ਬਚਾ ਕੇ ਉਹ ਦਿਹਾੜੇ ਸਬਰੋ ਸ਼ੇਖਣੀ ਹੱਥ ਚ ਬੱਧੇ ਪਈ ਗਦੀਏ ਨਾ ਖੁਦਾ ਦੇ ਆਖੇ ਮੇਰਿਆ ਤੇਰੇ ਹਿੱਕ ਮਾਰਿਆ ਸਾਡੇ ਦੋਵੇਂ ਮਾਰ ਗੱਤੇ ਨੀ ਤੋੜਾ ਹੁਣ ਤਜਾ ਬਲਾ ਕੇ ਮੇਰੇ ਆਖਿਆ ਸਬਰਾਈਏ ਜਾਵੇਂ ਨਾ ਦੱਸਾਂ ਬਾਲੀ ਨੂੰ ਗੱਤੀ ਜਾ ਕੇ ਸਬਰੋ ਆਖਿਆ ਉਹ ਕਦੋਂ ਪੇ ਮਰਦੇ ਜਿਹੜੇ ਅੱਖੀ ਬਾਹ ਜਾਵੇਂ ਲਾਲ ਕੁਆ ਕੇ ਨਾਰਦ ਉੱਠਿਆ ਲੈ ਕੇ ਵਾਤ ਵਾਰ ਦੀ ਮੰਬੂਰੇ ਆਖਿਆ ਨਾਏ ਸੋਹਣੀ ਨੂੰ ਬੰਦੂਕ ਚ ਮਾਰੀਏ ਮੇਰੇ ਆਖਿਆ ਮੈਂ ਲੱਦੜੀ ਜਾਣਾ ਕੰਮੀ ਹਰ ਦੇ ਸਾਜੇ ਹੁੰਦੇ ਮੇਰੀ ਵਗ ਜਾ ਸੀ ਗੱਲ ਇਤਬਾਰ ਦੀ ਨਾਈ ਸੋਹਣੀ ਆਖਿਆ ਏ ਮੈਨੂੰ ਪਤਾ ਨੀ ਲੱਗਾ ਸ਼ੇਖਾਂ ਦੀ ਡਾਰੀ ਦੇ ਉੱਤੇ ਪਈ ਪੰਮਦੀ ਬਟੂਆਂ ਦੀ ਦਾੜ ਦੀ ਉਸ ਵੇਲੇ ਰਸੂਲੋ ਨੈਣ ਚੜ ਚੜ ਕੇ ਪੇ ਵੇਹਦੀ ਮੂੰਹ ਦੇ ਵਿੱਚ ਪਈ ਕਰਦੀ ਏ ਗੱਲ ਵਿਹਾਰ ਦੀ ਆਖੇ ਨਾਈ ਸੋਹਣੀ ਆਈ ਮਰੀ ਜਾਣਾ ਸ਼ੇਖਾਂ ਦੀ ਡਾਰੀ ਦੇ ਉੱਤੇ ਗੋਲੀ ਚੱਲੀ ਹੋਈ ਏ ਸਾੜ ਦੀ ਉਹ ਦਿਹਾੜੇ ਨਾਈ ਨੂੰ ਗਏ ਢੀ ਛੁਟਕਾਰੇ ਵੱਜਦਾ ਆ ਜਾਂਦੇ ਮੰਜੀ ਗਈ ਸਲਭ ਨਿਰਵਾਰ ਦੀ ਰਸੂਲੋ ਨੈਣ ਆਖੇ ਬਾਲਾ ਤੇ ਜੁੱਤੀਆਂ ਨਾਈ ਸੋਹਣੀ ਵਾਲੀਆਂ ਜਾਂ ਗੁੱਜੀ ਮਾਰ ਪੀ ਦਿੱਤੀ ਨੇ ਜਾਂ ਪੁੜੀ ਦੇ ਛੱਲੀ ਨੇ ਜ਼ਹਾਰ ਦੀ ਉਸ ਦਿਹਾੜੇ ਨਾ ਹੀ ਗੁੱਤਰੀਏ ਦਿਹਾੜੇ ਜਾ ਬੋਲਿਆ ਆਖੇ ਰਸੂਲੋ ਤੂੰ ਸੱਚੀ ਤੇ ਮੈਂ ਕੂੜਾ ਹੁਣ ਮੈਂ ਸੁਰ ਨਾ ਲਈ ਸਾਂ ਪਰ ਬਾਂਦੇ ਲੱਭਾਂ ਦੀ ਵਾਲ ਦੀ ਪਰ ਸ਼ੇਖਾਂ ਦੀ ਸੇਬ ਮੈਂ ਛੱਡ ਦੇਣੀ ਹੈ ਭਾਵੇਂ ਮੈਨੂੰ ਪੈਦੇ ਵੇਣ ਪੰਡ ਦੀ ਵਾਰ ਦੀ ਨਾਰਦ ਉੱਠਿਆ ਪੈਰ ਜਮਾ ਕੇ ਉਸ ਦਿਹਾੜੇ ਸੁਲਤਾਨ ਸਰਾਬ ਦੇ ਛੱਤ ਚ ਪੱਟੀਏ ਹੇਠ ਬਹੁਲੀ ਦਿੱਤੀ ਏ ਬਲਾਮ ਜਗਾ ਕੇ ਜੇ ਕਦੀ ਬਾਲੇ ਨਾਲ ਲੱਗ ਕੇ ਤਰੁੱਟ ਨਾ ਜਾਂਦੀ ਵੇਲਾ ਹੱਥ ਨਾ ਆਉਣਾ ਜਾਣਾ ਜਾਂ ਕੰਮ ਵਿਹਾ ਕੇ ਉਸ ਵੇਲੇ ਬਹੁਲੀ ਆਖਿਆ ਏ ਸਾਨੂੰ ਅੱਜ ਰਾਜੂ ਪੌੜੀ ਲਿਆ ਲੁੱਟ ਵਿਸਾ ਕੇ ਜੇ ਕਦੀ ਮੇਰੇ ਕੋਲ ਬੰਦੂਕ ਦੁਨਾਲੀ ਹੁੰਦੀ ਵਟੂਆਂ ਨੂੰ ਅੱਗੂ ਮਲੜੇ ਦਿਨ ਦੋ ਬੰਨ ਜੰਗਾ ਦੇ ਪਰ ਉਸ ਵੇਲੇ ਆਉਣੀ ਮੇਰੇ ਵੱਟੂ ਦੀ ਦੱਲੀ ਦਿੱਤੀ ਜੋਕ ਦੁਨਾਲੀ ਦੱਲਾਂ ਦੋ ਦੇ ਵਿੱਚ ਬਹੁਲੀ ਨੂੰ ਗਿਆ ਸੱਤ ਉਲਟਾ ਕੇ ਉਸ ਦਿਹਾੜੇ ਮੇਰੇ ਅੱਠ ਕਤਲ ਚ ਕੀਤੇ ਤੇ ਉਦੋਂ ਗੁੰਮੇ ਪੇ ਨਿਕਲਦੇ ਸਾ ਦੇ ਪੇਸ਼ਕਸ਼ ਗੋਲਡਨ ਕੇਸਟ ਹਾਊਸ ਐਮਜਾ ਸਰਾਫਾ ਬਾਜ਼ਾਰ ਚਨੋਟ ਵੱਡੂ ਆ ਜਾਂਦੇ ਲੋ ਜੋ ਖਾਲੀ ਓ ਮਾਰਿਓ ਲੋਗ ਪਿਆ ਓ ਗਈ ਮੋਗ ਓ ਖਿਆਲ ਓ ਕੁੰਜੀਆਂ ਜੜੀਆਂ ਓ ਜਾਂਦੀ ਵਾਰੀ ਓ ਸੱਟ ਜਾਂਦੀ ਓ ਚਨਾਲ
ਦਰਿਆ ਤੇਰੀ ਕੁਦਰਤ ਚੰਗੇ ਕੰਮ ਡਿੱਠੇ ਤੇਰੀ ਕੁਦਰਤ ਦੀਆਂ ਬੇਪਰਵਾਹੀਆਂ ਦੇ ਖਾਨਾਂ ਦੇ ਖਾਨ ਪੁਰਾਣੇ ਹੁੰਦੇ ਜਿਹੜੇ ਜੰਮੇ ਹੁੰਦੇ ਲੇਸ ਤੁਲਾਈਆਂ ਦੇ ਇਹ ਨਜਨ ਸਮਾਂਗੀਆਂ ਹੋਣ ਤੂੰ ਪਰਤੀ ਗਏ ਨਿਤੌਰ ਖੁਦਾਈਆਂ ਦੇ ਜੇ ਇਹਨਾਂ ਦੇ ਵੱਢ ਕੇ ਚਾਰ ਚਾਰ ਡੰਗ ਦੇ ਭੁੱਖੇ ਰਹਿੰਦੇ ਆਂ ਉਹਨਾਂ ਦੇ ਪੁੱਤਰ ਦੁਕਾਨਾਂ ਤੋਂ ਪੁੱਛਦੇ ਵਧੇ ਨੀ ਫਾ ਮਿਠਾਈਆਂ ਦੇ ਜੇ ਇਹਨਾਂ ਦੇ ਵੱਢ ਕੇ ਪੋਹ ਮਾਂ ਦੀਆਂ ਰਾਤੀ ਪੱਲਿਆਂ ਦੇ ਵਿੱਚ ਗੁਜ਼ਰੇਂਦੇ ਉਹਨਾਂ ਦੇ ਪੁੱਤਰ ਕਸ਼ਬੋਈ ਲਾ ਕੇ ਸੰਦੇ ਵਧੇ ਵਿੱਚ ਰਜਾਈਆਂ ਦੇ ਜੇ ਇਹਨਾਂ ਦੇ ਵੱਡਕਿਆਂ ਨੂੰ ਮੱਝ ਬੰਨਾਂ ਨੂੰ ਬਗਲੀ ਨਾ ਲੱਭਦੀ ਹੱਥ ਦੇ ਵੇ ਗੜੀਆਂ ਬਜ਼ਾਰੋਂ ਪੁੱਛਦੇ ਵਧੇ ਨੀ ਭਾ ਦਰਿਆਈਆਂ ਦੇ ਜੇ ਇਹਨਾਂ ਦੇ ਵੱਡਕਿਆਂ ਨੂੰ ਪੈਰੀ ਪਾਵਣ ਨੂੰ ਜੁੱਤੀ ਨਾ ਲੱਭਦੀ ਸਿਰ ਦੇ ਉੱਤੇ ਟੋਪੀਆਂ ਹੱਥ ਦੇ ਵੇ ਖੂੰਡੀਆਂ ਪੈਰੀ ਚੱਪਲਾਂ ਟੁਰਦੇ ਡਿੱਠ ਨਾਲ ਵਿਡਿਆਈਆਂ ਦੇ ਜੇ ਇਹਨਾਂ ਦੇ ਵੱਡਕਿਆਂ ਨੂੰ ਬੋਲਣ ਦਾ ਵਾਲ ਵੀ ਨਾ ਆਏ ਹੱਥ ਦੇ ਵਿੱਚ ਰੇਡੀਓ ਸੁਣਦੇ ਵੱਤਦੇ ਰਾਗ ਪਰ ਆਈਆਂ ਦੇ ਮੁਨਸੇ ਬਾਂ ਦਾ ਬਾਗ ਡੇਰਿਆਂ ਤੋਂ ਟੁਰ ਗਿਆ ਨੀ ਅਦਲ ਨਾ ਰਹੇ ਬਾਦਸ਼ਾਹੀਆਂ ਦੇ ਇੱਕ ਨਾ ਜੰਮਿਆਂ ਦੀਆਂ ਲਖਮਾਂ ਖੁਸ਼ੀਆਂ ਹੁੰਦੀਆਂ ਇੱਕ ਨਾ ਦੇ ਛਿੱਲੜ ਵੀ ਚੱਟੀ ਆਉਂਦੇ ਨਦਾਈਆਂ ਦੇ ਕਦੀ ਲੱਕੜ ਨੂੰ ਸ਼ੁਕਰ ਨਾਮ ਦਾ ਘਰ ਦਿਖਾਣਾ ਦੇ ਉਹਨੂੰ ਖਤਰੇ ਰਹਿੰਦੇ ਨੇ ਤੇਸੇ ਕੁਹਾੜੇ ਤੇ ਵੱਤ ਫਰਨਾਈਆਂ ਦੇ ਕਦੀ ਚੋਪ ਨਾ ਆਉਂਦੀ ਘਰ ਲੁਹਾਰਾਂ ਦੇ ਜਿੱਥੇ ਤਾਹ ਦੁਕਾਨ ਨੂੰ ਤੇ ਹਮੇਸ਼ਾ ਰਹਿੰਦੇ ਨੇ ਸਾਰ ਕੁਟਾਈਆਂ ਦੇ ਕਦੀ ਸ਼ੁਕਰ ਨਾ ਡਿੱਠਾ ਘਰ ਨਾ ਆਈਆਂ ਦੇ ਮਾਛੀਆਂ ਦੇ ਪੁੱਤਰ ਤਰਾਠ ਜ਼ਰੂਰ ਹੁੰਦੇ ਪਰ ਜਿਹੜੇ ਨੱਥ ਵੀ ਨਹੀਂ ਵੱਜਦੇ ਉਹਨਾਂ ਦੇ ਅੰਦਰ ਰਸਾ ਰੋਂਦੇ ਨੇ ਵਿਆਹ ਟੁਕਰਾਂ ਤੇ ਮਾਈਆਂ ਦੇ ਕੁਬਾਰ ਮੁੜਦੇ ਛਿੱਲ ਲੈਂਦੇ ਕਦੋਂ ਕਰਿੰਦੇ ਨੀ ਕੰਮ ਚੰਗੇ ਆਈਆਂ ਦੇ ਚੜੋਏ ਜੰਮਦੇ ਕੂੜੇ ਹੁੰਦੇ ਕਦੋਂ ਬੁਲੈਂਦੇ ਬੋਲ ਸੱਚੇ ਆਈਆਂ ਦੇ ਮੁਹਾਜੇ ਰਜਣ ਵੀ ਲਾਂਦੇ ਮੂੰਹ ਕਰ ਮੁਤਰਿੰਦੇ ਪਾਕਿਸਤਾਨ ਤੋਂ ਅੱਗੇ ਕਦੋਂ ਕੀਤੇ ਹਨ ਕੰਮ ਸਫਾਈਆਂ ਦੇ ਜੱਟਾਂ ਦੀ ਕੌਮ ਜੰਮ ਫੱਟੇ ਵੀ ਆਉਂਦੀ ਕਦੀ ਹੋਵਣ ਨਾ ਦਿੰਦੇ ਨ ਕੰਮ ਰਸਾਈਆਂ ਦੇ ਇੱਕ ਵੀਰਾ ਚੰਗਾ ਕਰੇ ਦੂਏ ਲਾਮਾ ਤੂੰ ਲੱਤ ਮਰਿੰਦੇ ਉੱਤ ਡੋਲ ਵਗਾਈਂਦੇ ਨ ਗਾਈਆਂ ਦੇ ਕਦੀ ਕੰਜਰਾਂ ਦੇ ਘਰ ਦਾ ਰਸ ਨਹੀਂ ਪੜੀਂਦੇ ਜਿੱਥੇ ਦਫ਼ਤਰ ਠਪੀਂਦੇ ਰਹਿੰਦੇ ਨਿੱਤ ਬੁਰਾਈਆਂ ਦੇ ਨੱਟਾਂ ਵੰਡਾਂ ਦੇ ਕੋਲ ਮਸਲੇ ਦੀ ਗੱਲ ਨਾ ਕਰੀਏ ਅੱਗੋਂ ਉਹ ਬੁਲੈਂਦੇ ਬੋਲ ਚਿੜਾਈਆਂ ਦੇ ਵਾਬੀ ਰੱਬ ਜੀ ਤਕਬਰ ਹਮੇਸ਼ਾ ਘਰ ਮਿਰਜ਼ਾਈਆਂ ਦੇ ਨਾ ਹਿੰਦੂ ਤੇ ਨਾ ਮੁਸਲਮੀਨ ਪਲੀਤੀ ਸਦਾ ਘਰ ਈਸਾਈਆਂ ਦੇ ਕੋਣ ਵੀ ਓ ਸਾਰੀਆਂ ਗਊਮਾਂ ਨਾਲੂ ਓ ਪਾਵਲੀ ਵਧੇ ਆ ਓ ਜੋੜੀ ਲੰਬਾ ਰੋਈ ਗਈ ਲੋਈ ਬੜਾਈਆਂ ਦੇ ਓ ਕਰਿਆ ਨੇ ਕਾਣ ਗੰਜ ਲੂਲ ਜਾਂਦੀ ਵੀ ਸਾਡੂ ਨਾ ਕਰੀਏ ਓ ਉਲਟਾ ਗਾਲ ਰੋਲੀ ਓ ਗਾਤ ਨਾ ਲਵੀਓ ਫਾਈਆਂ ਦੇ ਅੜੀ ਵਾਲੇ ਲੱਦੇ ਤੇ ਵੀ ਅੱਡੂ ਨਾ ਚੜੀਏ ਉਸ ਕਿਹੜੇ ਪਦ ਮੁਕਾਮਣੇ ਹੁੰਦੇ ਰਾਹ ਦੇ ਉੱਤੇ ਜਾਂਦੇ ਆ ਰਾਹੀਆਂ ਦੇ ਬੇੜਿਆਂ ਡਗਿਆਂ ਦੀ ਵਾਹ ਨਾਲ ਪਿੰਨ ਖਾਵਣਾ ਚੰਗਾ ਹੁੰਦਾ ਹੈ ਮਾਮਲੇ ਚੱਟੀ ਹੁੰਦੇ ਉਹਨਾਂ ਦੀਆਂ ਵਾਹੀਆਂ ਦੇ ਖੱਟਰ ਤਰੁੱਕੜ ਬੇਦਾਨ ਤੇ ਸਵਾਣੀ ਕਿਹੜੇ ਆਲ ਹੁੰਦੇ ਉਹਨਾਂ ਦੀਆਂ ਸਾਈਆਂ ਦੇ ਬੇੜੀ ਔਲਾਦ ਨਾਲ ਬਹੁਤ ਵਗ ਜਾਣਾ ਚੰਗਾ ਹੁੰਦਾ ਹੈ ਫਾਇਦੇ ਕਿਹੜੇ ਹੁੰਦੇ ਨੀ ਪੀੜੀਆਂ ਸੱਤ ਪੁਣਾਈਆਂ ਦੇ ਆਇਆ ਬੱਤਰ ਜ਼ਮਾਨਾ ਸ਼ਰਮ ਨਾ ਰਹਿ ਗਏ ਪਿਓ ਪੁੱਤਰਾਂ ਤੇ ਸਕਿਆਂ ਬਾਈਆਂ ਦੇ ਇਹਨਾਂ ਡਾਕਟਰਾਂ ਦੀ ਹਾਉ ਨੂੰ ਬੇੜੀ ਇਹ ਪੁੜੀ ਤੇ ਪਾਣੀ ਵਾਲਾ ਟੀਕਾ ਪੇ ਮੰਗਦੇ ਦਾ ਦਵਾਈਆਂ ਦੇ ਦੁਕਾਨਦਾਰ ਵਾਲਾਂ ਦੀ ਖਲ ਲਾ ਲੈਂਦੇ ਬਾਵੇਂ ਪੁੱਤਰ ਉਹਨੇ ਖਾਸ ਜਮਾਈਆਂ ਦੇ ਸੁਨਾਰੇ ਬੇਈਮਾਨੀ ਕਰਨ ਤੁਹਾਡੂ ਨਾ ਜਿਕਦੇ ਬਾਵੇਂ ਗਾਣੇ ਉਹਨੇ ਬੈਣ ਭਰ ਜਾਈਆਂ ਦੇ ਪੁਲਾਸ ਡਲੇਵਰ ਕਲਿੰਡਰ ਕੋਚਵਾਨ ਚਾਰੇ ਨਸਲਾਂ ਜੰਮੇ ਹੁੰਦੇ ਨੀ ਬੇ ਨਿਕਾਹੀਆਂ ਦੇ ਮੌਲਵੀ ਹੋਵੇ ਤਾਂ ਮੌਲਾ ਦੀ ਖਬਰ ਨਾ ਦੇਵੇ ਫਾਇਦੇ ਕਿਹੜੇ ਹੁੰਦੇ ਨੀ ਦਾੜੀ
ਦੀਆਂ ਢੇਰ ਵਧਾ ਹੀ ਆਂਦੇ ਦੀਨਦਾਰ ਮਾਲਕ ਦੀਨ ਦੇ ਬਣ ਜਾਂਦੇ ਜੇ ਕਦੀ ਨਮਾਜ਼ਾਂ ਪੜਦੇ ਵਿੱਚ ਮਸੀਤ ਦੇ ਅੰਦਰੋਂ ਡਾਂਗ ਜਾਂਦੇ ਧੋਪ ਸਿਆਹੀ ਆਂਦੇ ਬਸ ਬੇਬਸ ਨਾ ਬੋਲ ਫਕੀਰਾ ਮੂੰਹ ਬੋਲੀ ਨਾ ਬੋਲ ਖਤਾਈ ਆਂਦੇ ਇਹ ਨਾ ਡੂਗੀਆਂ ਰਮਜ਼ਾਂ ਦੀ ਖਬਰ ਆਲਮਾਂ ਨੂੰ ਆਉਂਦੀ ਏ ਅਯਾਨੀ ਚੇਤੇ ਹੁੰਦੇ ਨੇ ਸਹਿਰਾਂ ਤੇ ਲਾਈ ਆਂਦੇ ਨਾਰੋਦ ਪਿਆ ਪੜਦਾ ਬਾਨੀ ਇਮਾਨ ਗਿਆ ਟੁਰ ਜਾਨ ਤੂੰ ਆਣ ਵਧੀਏ ਬੇਈਮਾਨੀ ਇਹ ਨਾ ਕੋਟੇ ਵਾਲਿਆਂ ਦੀ ਗਈ ਏ ਬੁੱਢ ਜਨਾਬੂ ਟੋਲਾ ਗਿਆ ਰਲ ਸ਼ੈਤਾਨੀ ਪੰਦਰੀ ਰੁਪਏ ਖੰਡ ਲਾਮੇ ਜਾ ਕੇ ਬਲੈ ਕਰਿੰਦੇ ਅੱਖੀ ਵੇਹਦਿਆਂ ਕੋਟੇ ਦੱਬ ਗਿਆ ਨੀ ਜਿਸ ਵੇਲੇ ਕੋ ਕੋਟੇ ਦਾ ਨਾਂ ਜਾ ਕੇ ਲੈਂਦਾ ਤੇ ਅੱਗੋਂ ਖਲੋਂਦੇ ਹੀ ਨੀ ਬਾਣ ਕੁਰਾਨੀ ਕੁਰਲਾਣੀ ਨਾਰੋਦ ਲੱਗਾ ਪੈਰ ਉਠਾਵੇਣੋ ਕੋਟੇ ਵਾਲਿਆਂ ਦੀ ਗਈ ਬੁੱਢ ਜਨਾਬੂ ਲੱਗੇ ਅੱਖ ਬਿਗਾਨੇ ਨੂੰ ਖਾਵੇਣੋ ਪੰਦਰੀ ਰੁਪਏ ਖੰਡ ਲਾਮੇ ਜਾ ਕੇ ਬਲੈ ਕਰਿੰਦੇ ਅੱਖੀ ਵੇਹਦਿਆਂ ਕੋਟੇ ਦੱਬ ਜਾਵੇਣੋ ਰੋਜ਼ੇਦਾਰਾਂ ਸੁੱਕੇ ਰੋਜ਼ੇ ਰੱਖ ਲਿਆ ਨੀ ਇਹ ਨਾ ਜ਼ਾਲਮਾਂ ਨੂੰ ਜ਼ਰੀ ਦੇ ਤਰਾਸ ਨਾ ਆਵੇਣੋ ਜਿਹੜੇ ਰੋਜ਼ ਖੰਡੂ ਪੇ ਪੀਂਦੇ ਉਹ ਸ਼ੋਦੇ ਗੁੜਾਂ ਦੀਆਂ ਪੈ ਰੋਜ਼ ਚਾਹੂ ਪਕਾਵੇਣੋ ਦੇਹ ਚੁੱਪ ਕਰਕੇ ਲੱਗੇ ਵੱਤਦੇ ਰਾਤੀ ਚੋਰੀ ਰੇੜਿਆਂ ਦੇ ਉੱਤੇ ਗੱਤ ਲਿਆਵੇਣੋ ਵਡੇਰਿਆਂ ਘਰਾਂ ਨੂੰ ਚੋਰੀ ਦੇ ਛੱਡਦੇ ਗਰੀਬਾਂ ਨੂੰ ਅੱਗੋਂ ਅੱਖੀ ਕੱਢ ਵੀ ਖਾਵੇਣੋ ਜਿਸ ਵੇਲੇ ਕੋ ਕੋਟੇ ਦਾ ਨਾਂ ਜਾ ਕੇ ਲੈਂਦਾ ਆਂਦੇ ਨੇ ਕੋਟਾ ਢੀਨੋ ਰਹਿ ਗਿਆ ਅੱਗੋ ਸੌ ਸੌ ਕੁਰਾਨ ਪਹਚਾਵੇਣੋ ਜਿਨ੍ਹਾਂ ਦਾ ਚਿੱਤ ਬੋਈਆਂ ਤੇ ਜ਼ਕਾਤ ਕਦੀ ਨਾ ਨੇ ਕੱਢੀ ਛੇ ਕਸਲੇ ਮਿਹਨਤ ਪਿੱਟਰ ਲਾਲੀ ਜਾ ਕੇ ਲੱਗਾ ਜੇ ਸਾਰਿਆਂ ਤੋਂ ਪਹਿਲੇ ਰੀਸ ਆਈ ਆ ਕੱਢੀ ਵੀ ਸੇਰ ਖੰਡ ਦੇ 200 ਰੁਪਈਆ ਹਰ ਕੋਟੇ ਵਾਲੇ ਕੋਲੋਂ ਲੈ ਲੈਂਦਾ ਆ ਕੇ ਤੁਸੀਂ ਬਲੇ ਸਾਵੀ ਸਿੱਧੀ ਰੱਖਿਆ ਅੱਖਾਂ ਕੱਢੀ ਜਿਸ ਦਰਖਾਸਤ ਦਿੱਤੀ ਮੇਰੇ ਕੋਲ ਹੀ ਆਉਣੀ ਏ ਮੈਂ ਆਪੇ ਰੱਖਾਂ ਗਿਆ ਦੱਬੀ ਪਰ ਉਸ ਦੇ ਆਡੇ ਛੇ ਕਸਲੇਮ ਗੌਰਮੈਂਟ ਤੋਂ ਵੀ ਫਰੋ ਕੋਈ ਨੀ ਪਿਆ ਕਰਿੰਦਾ 100 ਰੁਪਈਆ ਚੱਟੀ ਲੈ ਕੇ ਪਾਸ ਕਰ ਛੁੜੈਂਦਾ ਕਣਕ ਦੀ ਗੱਡੀ ਗੌਰਮੈਂਟ ਦੀਆਂ ਨਵੀਆਂ ਬੋਰੀਆਂ 12 ਰੁਪਈ ਬਲੈ ਕਰ ਛੁੜੈਂਦਾ 5 ਰੁਪਈ ਭਰ ਕੇ ਦਿੰਦਾ ਬੋਰੀਆਂ ਲੈ ਕੇ ਰੱਦੀ ਪਰ ਸ਼ੇਰੇ ਮੋਚੀ ਨਾਲ ਛੇ ਕਸਲੇਮ ਦੇ ਘਰ ਸਾਜਾ ਕਰ ਲਿਆ ਇਡਾਂਜ ਪੁਰਾਣੀ ਤੱਕੇ ਸੌਦਾ ਜੋ ਤੋੜ ਗਿਆ ਜੋੜ ਸਬੀ ਡਾਵੇਰਾ ਕੋਟੇ ਵਾਲੇ ਦੀ ਹਾਲਤ ਜਾ ਕੇ ਡਿੱਠੀ ਏ ਡੀਪੂ ਹੌਲਡੋਰ ਮੌਲਵੀ ਅਨਵੋਰੇ ਜਿਹੜਾ ਇੱਕ ਹਿੱਸਾ ਖੰਡ ਦਾ ਉਮਰੇ ਖੋਖਰ ਨੂੰ ਦੇ ਛੁੜੈਂਦਾ ਬਲੇ ਕਰ ਛੁੜੈਂਦਾ ਪੂਰੀ ਅੱਧੀ ਪਰ ਮੌਲਵੀ ਹੋ ਕੇ ਬੇਈਮਾਨ ਹੋਇਆ ਲਾਨਾ ਤੋੜੂ ਰੱਬ ਦੀ ਖੜੇ ਸਵੱਗੀ ਪਰ ਇਹ ਸ਼ਰੀਆ ਦਾ ਕਾਨੂੰਨ ਪੂਰਾ ਪਿਆ ਕਰਿੰਦਾ ਛਾਲਾ ਪੋਸੋ ਭੁੱਖ ਦਰਗਾਹ ਦੀ ਬੂਹੇ ਤੇ ਕਦੀ ਨਾ ਲੱਭਸੋ ਡੋਰ ਤੇ ਡੱਗੀ ਉਹ ਨਰੰਗਿਆ ਕਿਉਂ
ਨਾਲ ਕੁਰਲਾਣੀ ਨਾਰਦ ਆਖਿਆ ਮੈਨੂੰ ਤੇਰੇ ਬੋਲ ਸਿਮਾ ਗਏ ਮੁੱਢ ਦੀ ਜਮ ਗਰੂਰਾਂ ਬੈੜੀਏ ਤੇ ਠੁੱਡਰ ਦੇ ਬਾਦਸ਼ਾਹ ਗਏ ਕਿਤੇ ਗਏ ਅੰਗਰੇਜ਼ ਚਗਤੇ ਬਾਬੇ ਹੋਰੀ ਵੀ ਲੱਦ ਜਨਾ ਗਏ ਤੋਏ ਘੇੜੀਆਂ ਕੀਤੀਆਂ ਨਾਲ ਸਦਾ ਰਯੂਬ ਦੇ ਯਾਈ ਹੋਰੀ ਬੁੱਟੂ ਨੂੰ ਬਾਦਸ਼ਾਹੀ ਦਾ ਲਿਖ ਕੇ ਦੇ ਅਗਵਾ ਗਏ ਤੋਏ ਮਸਲਾ ਹੋਣ ਦੀ ਧਾਲ ਕਸ਼ਮੀਰ ਦਾ ਮੁਜੀਬ ਹੋਰੀ ਵੀ ਆਪਣੀ ਜਦ ਨੂੰ ਕਰ ਫਨਾ ਗਏ ਕਾਲ ਆਖਿਆ ਫੇਰਾ ਹਿੰਦੁਸਤਾਨ ਜਾ ਕੇ ਮਾਰਿਆ ਅਚਾਨ ਚੇਤੀ ਇੰਦਰਾ ਗਾਂਧੀ ਦੇ ਨਿਕਲ ਤਰਾ ਗਏ ਖਤਰੀਆਂ ਬਹਿ ਕੇ ਮੀਟਕਾਂ ਚ ਕੀਤੀਆਂ ਇੰਦਰਾ ਨੂੰ ਵੋਟਾਂ ਹਟਾਇਆ ਵਿੱਚ ਮੈਦਾਨ ਦੇ ਲੀਡਰ ਨਵਾਂ ਹੋਰ ਬਣਾ ਗਏ ਹੁਣ ਮੱਥਾ ਬੁੱਟੂ ਤੇ ਆਲਮਾਂ ਦਾ ਪਾਕਿਸਤਾਨ ਦੇ ਵਿੱਚ ਪਾਏ ਛੁੜਗਾ ਗਏ ਆਲਮਾਂ ਆਖਿਆ ਜਿੱਤਣ ਤੇ ਮਸਲਾ ਨਾ ਹੋਇਆ ਅਲ ਇਸਲਾਮ ਦਾ ਪਿਛਾ ਕੋਈ ਨੀ ਅਟਣਾ ਭਾਵੇਂ ਨਿਕਲ ਵਜੂਦੂ ਸਾ ਗਏ ਬੁੱਟੂ ਆਖਿਆ ਮੈਂ ਚਾਰ ਚਿੱਠੀਆਂ ਲਿਖ ਕੇ ਡੱਕ ਕੇ ਗਤੀਆਂ ਗ੍ਰਿਫਤਾਰ ਚ ਕੀਤੇ ਇਹਨਾਂ ਮੌਲਵੀਆਂ ਨੂੰ ਜੇਲਾਂ ਦੇ ਵਿੱਚ ਵਗਾ ਗਏ ਬੁੱਟੂ ਆਖਿਆ ਜਿਹੜੇ ਸ਼ੋਰ ਸ਼ਰਾਬੇ ਜ਼ਮੀਨ ਜਾਸਣ ਲੱਗ ਤੁਹਾਡੇ ਜਿਹੜੇ ਮਾਲ ਬੜੇ ਵੇ ਸੜ ਕੇ ਉਹ ਤਬਾਹ ਗਏ ਬੁੱਟੂ ਆਖਿਆ ਮੈਂ ਕਿਹੜਾ ਕੀਤਾ ਦਾਨ ਤੁਹਾਡਾ ਗੈਰ ਮੁਲਕਾਂ ਦੇ ਉੱਤੇ ਮੁਲਾਕਾਤਾਂ ਮੈਂ ਕਰਾਈਆਂ ਵਿੱਚ ਦੀਵਾਰ ਦਿਲਾ ਦੇ ਪਰ ਭੁੱਖਾ ਕੋਈ ਨੀ ਰਾਣ ਦਿੱਤਾ ਘਰ ਗਰੀਬ ਦਾ ਹਰ ਕਿਸੇ ਦੇ ਗੋੜੇ ਪੇ ਭਜਦੇ ਨਾਲ ਹਵਾ ਦੇ ਬੁੱਟੂ ਆਖਿਆ ਕਿ ਦਿਹਾੜੇ ਤੁਹਾਨੂੰ ਸਮਝਿਆ ਸਾਰੀਆਂ ਲੱਗ ਜਾ ਸੈਣ ਜੇ ਦਿਹਾੜੇ ਤੱਕਾ ਤੂੰ ਫਾਰੇ ਗੋ ਇੱਥੇ ਕਾਗਤ ਗਿਓ ਸਾਡ ਤਨਖਾਹ ਦੇ ਨਾਰਦ ਮਾਰਿਆ ਸੱਦ ਟਿਕਾਣੇ ਦਾ ਅਕਾਲ ਆਖਿਆ ਮੈਂ ਤਾਰ ਬੁੱਟੂ ਨੂੰ ਦੇਨੀ ਆ ਉਹ ਬਾਦਸ਼ਾਹ ਜੀ ਹੋਇਆ ਉਸ ਬਿਨਾਂ ਸਾਡਾ ਕੋਈ ਨੀ ਸੁਣਦਾ ਸੱਦ ਜੁਰਾਣੇ ਦਾ ਬੁੱਟੂ ਆਖਿਆ ਕਲ ਖੁਦਾ ਦੀਏ ਮੈਂ ਪੋਲਾਂਗ ਸ਼ੁਰੂ ਕਰੀ ਨਾ ਪਰ ਜ਼ਿਲ੍ਹਾ ਖਾਲੀ ਪਿਆ ਹੋਏ ਜੰਗ ਮਿਗਿਆਣੇ ਦਾ ਕਾਲ ਉੱਥ ਮੁੱਠੀ ਚ ਕੀਤੀਆਂ ਜ਼ਹੂਰ ਲਾਲੀ ਨੂੰ ਜਾ ਜਗਾਇਆ ਆਖਿਆ ਦਰਖਾਸਤ ਦੇ ਹੁਸੈਨ ਸ਼ਾਹ ਕਹਿੰਦੇ ਕੋਈ ਆਦੀ ਘਰ ਟਿਕਾਣੇ ਦਾ ਜੇ ਕਦੀ ਫਤਿਹ ਕਰਕੇ ਆ ਗਏ ਅੰਨੇ ਸਮਝੀ ਮੈਂ ਡਾ ਕੇ ਆਇਆ ਪਹਾੜ ਕਿਡਾਣੇ ਦਾ ਪਰ ਜਿੱਤਿਆ ਸਾਰਾ ਸੂਖ ਨਾ ਹੋਵੇ ਵੋਟ ਕੋਈ ਨੀ ਦਿੰਦਾ ਬਾਲੇ ਅੰਨੇ ਟੱਟੂ ਬਾਂਧੇ ਦਰੋੜ ਦਿਗਾਣੇ ਦਾ ਪਰ ਜਾਂਬ ਕੌੜੀ ਤੇ ਨੂਰ ਕਾ ਠੱਟਾ ਤੇ ਲਾਲੀ ਵਾਕੇ ਫਨਾਈਆ ਕੋਟ ਮਿਆਣੇ ਦਾ ਮਾਰ ਤੁਝੇ ਲਮਾ ਬੁਗਾਈਆਂ ਖਰਚਿਓ ਤੰਗ ਹੋਇਆ ਪਿੱਛੇ ਕਿਸੇ ਨੀ ਜਾ ਕੇ ਡਿੱਠਾ ਹਾਲ ਮਿਆਣੇ ਦਾ ਕਾਲ ਆਖਿਆ ਦੋਸੇ ਲਾਲੀ ਨੂੰ ਟੱਕਰੀਆਂ ਚਾਹ ਕੇ ਸੱਟਿਆ ਜੂ ਬੀਗਾਨੀ ਦੇ ਉੱਤੇ ਚੇਤਾ ਭੁੱਲ ਗਿਆ ਕਲ ਦਨਾ ਸਿਆਣੇ ਦਾ ਉਸ ਗੱਟੀ ਸਹੀਦਾਂ ਦੀ ਹੋਟਲ ਜਾ ਬਣਵਾਏ ਹਿਸਾਬ ਨਿਯਮ ਦਾ ਪਾਉਂਦੇ ਨਿਤ ਪਰਾਣੇ ਦਾ ਖਾ ਪੀ ਕੇ ਮੁਨਕਿਰ ਹੋ ਗਿਆ ਨੀ ਹਰਾਲ ਬਲੋਚ ਤੇ ਹੀਰ ਸਲਾਰੇ ਕਿਹੜਾ ਦੋਸਤ ਪਿਆ ਦੇਨਾ ਚੱਕ ਲੁਧਿਆਣੇ ਦਾ ਉਹਨਾਂ ਬਾਹ ਕੇ ਮੀਟਕਾਂ ਚ ਕੀਤੀਆਂ
ਜੇ ਕਦੀ ਵੋਟ ਲਾਲੀ ਨੂੰ ਦੇਵੀਏ ਭੀੜ ਬਣੀ ਤੇ ਕੀ ਕਰਸਾ ਹੈ ਸਾਧੂ ਪਾਦ ਨੀ ਹੁੰਦਾ ਨੇਤੋ ਲਾਲੀਆਂ ਵਾਲੇ ਥਾਣੇ ਦਾ ਪਰ ਸਾਲਿਓ ਇਹ ਵੀ ਦੁੱਖ ਚ ਕੀਤਾ ਸੱਤ ਹਜ਼ਾਰ ਤੁਸੀਂ ਸੱਚ ਵੇਚੀ ਕੁਛ ਤਾਂ ਬੈਠਾ ਖਾ ਮਖਾਣੇ ਦਾ ਬੰਦੇ ਦੁਨੀਆਂ ਦੇ ਉੱਤੇ ਟੁੱਟ ਜਾਂਦੇ ਲਾਨਤਾਂ ਜਾਗ ਦੇ ਉੱਤੇ ਖੜੀਆਂ ਰਹਿੰਦੀਆਂ ਕੋਈ ਬੂੜਾ ਜਾਂ ਭੈੜ ਰਾਣੇ ਦਾ ਜ਼ਫਰਬਾਦ ਦੋਸੇ ਨੂੰ ਢਾਇਆ ਵਿੱਚ ਮੈਦਾਨ ਦੇ ਕਿਹੜਾ ਆ ਖੜੋਕ ਨੀ ਮਾਣੇ ਦਾ ਕਾਲਾ ਖਿਆ ਰਾਵਾਂ ਤੁਲੇ ਮੌਲਵੀ ਨਜਾ ਠੱਕਰੀਆਂ ਉਹ ਨੂੰ ਦਿੱਤੇ ਢੇਰ ਉਲਾਮੇ ਮੌਲਵੀ ਮਾਮਾ ਜ਼ਾਕਿਰ ਮੋਏ ਤੂੰ ਪਿੱਛੇ ਦੱਕਾ ਨਾ ਸਕਿਆ ਜਲ ਭਰਵਾਣੇ ਦਾ ਕਾਲਾ ਖਿਆ ਚਿਰਕੀ ਜੀ ਆਪਣੀਆਂ ਹਬੀਬ ਸੁਲਤਾਨ ਲਾਲੀ ਨੂੰ ਢੇਰ ਸਮਝਾਇਆ ਆਖਿਆ ਮਾਰ ਜੀ ਖੜੋ ਰੋ ਇਸ ਮਿਮਰੀ ਤੂੰ ਤੇਰਾ ਪੂਰਾ ਆਪਣਾ ਨਹੀਂ ਹੋਸ਼ ਟਿਕਾਣੇ ਦਾ ਮਾਰ ਤੂੰ ਨਸ਼ਾ ਬੋਲ ਗਿਆ ਲਾਲੀ ਬਣੀਆਂ ਨੇ ਬੇਕਬਾਲੀ ਸੀਟ ਤੁਰਾਏ ਗਏ ਖਾਲੀ ਉਦੂ ਸਹੀਦਾ ਮਾਰਿਆ ਤੀਰ ਨਿਸ਼ਾਨੇ ਦਾ ਜੇ ਕਦੀ ਇਹ ਲਾਲੀ ਕੁਰਾਠ ਜੁਗਾ ਹੁੰਦੇ ਮੁੜ ਚੰਗਣਾ ਵਾਲੇ ਪੋਲੰਗ ਦੇ ਉੱਤੇ ਦੜਾ ਕਿਉਂ ਜਾ ਕਰਦੇ ਸਿਆਦ ਸ਼ੇਖ ਸਲਮਾਨੇ ਦਾ ਇਹਨਾਂ ਲਾਲੀਆਂ ਨੂੰ ਸਾਨੀ ਗਲੋਤਰਾਂ ਦਾ ਕਰ ਛੱਡਿਆ ਜੇ ਇਹਨਾਂ ਲਿੱਤਰ ਜਲ ਕੇ ਵੋਟ ਸਹੀਦਾਂ ਨੂੰ ਦਿੱਤੇ ਮੁੱਢੂ ਦੀ ਆਜ਼ਾਦ ਕਮੀ ਨੀ ਪਰਾਂ ਕਰਿੰਦੇ ਰਹਿੰਦੇ ਕੰਮ ਦਿਰਖਾਣੇ ਦਾ ਕਾਲਾ ਖਿਆ ਚੰਗਣਾ ਵਾਲੇ ਫਜ਼ਲ ਕਰੀਮ ਖੋਜੇ ਨੂੰ ਜਾ ਠੱਕਰੀਆਂ ਜੇ ਚਾਰ ਹਜ਼ਾਰ ਖਾਧਾ ਸੂਰ ਚੁਪਾਤੀ ਕੋਈ ਵੱਡਾ ਬੇਈਮਾਨ ਸਿਰਾਣੇ ਦਾ ਕੱਢੀਓ ਵਾਲ ਖਲਦਾ